ਵੀ ਨਵੀਂ ਭਵਿੱਖਬਾਣੀ ਅੱਜ ਸਾਡੇ ਚੈਨਲ ਤੇ ਕਰਨਾ ਚਾਹੁੰਦੇ ਹਾਂ ਕਿ ਅੱਜ ਜੇ ਚੋਣਾਂ ਹੁੰਦੀਆਂ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਕੀ ਸਟੇਟਸ ਹੋਏਗਾ? ਇੱਕ ਵੀ ਨਹੀਂ ਜਿੱਤਦਾ। ਹੋ ਸਕਦਾ ਵੀ ਜਿਹੜੇ ਗੈਂਗਸਟਰ ਮਾਰੇ ਨੇ, ਖੜਕੂ ਮਾਰੇ ਨੇ, ਉਹਨਾਂ ਵੱਲੋਂ ਭਗਵੰਤ ਮਾਨ ਨੂੰ ਮਾਰ ਦੇ ਮਰਵਾ ਕੇ ਆਮ ਆਦਮੀ ਪਾਰਟੀ ਦਾ ਇੱਕ ਸ਼ਹੀਦ ਖੜਾ ਕੀਤਾ ਜਾਵੇ। ਹਾਰੇ ਨੇ ਪੰਥ ਦੇ ਮੁੱਦੇ ਤੇ, ਹਾਰੇ ਨੇ ਵਿਕਾਸ ਬਹੁਤ ਕੀਤਾ ਉਹਨਾਂ ਨੇ, ਹਾਰੇ ਨੇ ਦਿੱਲੀ ਦੇ ਦਲਾਲ ਬਣੇ ਨੇ, ਬਗਰਾੜੀ ਗੋਲੀ ਕਿਉਂ ਚਲਾਈ ਉਹਨਾਂ ਨੇ? ਇਹ 3-4 ਸਾਲਾਂ ਦੇ ਵਿੱਚ ਥੋੜਾ ਜਿਹਾ ਗੈਂਗਸਟਰਵਾਦ ਵਧਣਾ ਜੀ, ਤੇ ਭਗਵੰਤ ਮਾਨ ਤੋਂ ਨੌਜਵਾਨਾਂ ਦਾ ਐਨਕਾਊਂਟਰ ਕਰਾਉਣਗੇ ਜੀ, ਗੈਂਗਸਟਰਾਂ ਦਾ ਖਾੜਕੋਂ ਦਾ ਐਨਕਾਊਂਟਰ ਹੋਊਗਾ। ਬੰਦੀ ਸਿੰਘ ਰਿਹਾ ਨਾ ਹੋਏ, ਆਮ ਆਦਮੀ ਪਾਰਟੀ ਖਤਮ ਜੀ। ਸਿਮਰਜੀਤ ਮਾਨ ਖਾੜਕੂ ਬੰਦਾ ਜੀ, ਖਾਲਿਸਤਾਨੀ ਬੰਦਾ ਹੈ, ਇੱਕ ਖਾੜਕੂ ਬੰਦਾ, ਖਾਲਿਸਤਾਨੀ ਬੰਦਾ ਜਿਹਨੂੰ 1000 ਵੋਟ ਪੈਂਦੀ ਸੀ ਜੀ। ਉਹਨੇ 2 ਮੁੱਖ ਮੰਤਰੀ, 1 ਦਿੱਲੀ ਦਾ, 1 ਪੰਜਾਬ ਦਾ, 92 MLA ਚੋਪੜ ਕੇ ਰੱਖ ਕੇ ਅਕਾਲ ਪੁਰਖ ਜਾਣਦਾ। ਆਪਾਂ ਇਹ ਨੀ ਕਹਿੰਦੇ, ਪਰ ਤੁਸੀਂ ਮੇਰਾ ਤੱਥ ਗਲਤ ਦੱਸੋ ਵੀ ਜੇ ਉਦੋਂ ਪਹਿਲਾਂ ਬੇਅਦਬੀ ਹੋਈ ਹੋਵੇ। 2014 ਤੋਂ ਸ਼ੁਰੂ ਹੋਈਆਂ ਨੇ ਬੰਦੀ ਸਿੰਘਾਂ ਦੇ ਮੁੱਦਾਨੀਆਂ ਤੇ, ਤਾਂ ਸਾਫ ਸਟੈਂਡ ਹੈ ਭਗਵੰਤ ਮਾਨ ਦਾ ਵੀ ਅਸੀਂ ਨਹੀਂ ਦਾਂਗੇ ਹਰਿਆਣਾ। ਕੇਜਰੀਵਾਲ ਕਹਿੰਦਾ ਮੈਂ ਦਊਂਗਾ। ਮੈਂ ਤੁਹਾਨੂੰ ਮੇਨ ਮੁੱਦੇ ਦੱਸਦਾ ਜਿਹੜੇ ਆਮ ਆਦਮੀ ਪਾਰਟੀ ਨੂੰ ਜੜਾਂ 'ਚ ਬੈਠਣਗੇ ਜੀ। ਬਗਰਾੜੀ ਦਾ ਇਨਸਾਫ ਨਾ ਮਿਲਿਆ, ਆਮ ਆਦਮੀ ਪਾਰਟੀ ਖਤਮ। ਮੁੱਖ ਮੰਤਰੀ ਕਹੇ ਵੀ ਭਗਵੰਤ ਮਾਨ ਆਪ ਦੇ ਤੇ ਦਬੇ ਪਰਚਾ, ਵੀ ਮੇਰੇ ਤੇ ਪਰਚਾ ਦੋ, ਵੀ ਮੈਂ ਬੰਦੂਕ ਫੜੀ ਖੜਾ ਜੀ। ਦੇਖੋ ਜੀ, ਤੁਹਾਡੇ ਸਾਹਮਣੇ ਆ ਸਾਰਾ ਕੁਛ, ਸਾਰੀ ਦੁਨੀਆ ਜਾਣਦੀ ਆ। ਸਾਡੀ ਖੇਡ ਵੀ ਵੱਗ ਗਈ, ਸੰਦੀਪ ਨੰਗ ਲੰਬੀਆਂ, ਸਾਡਾ ਦੀਪ ਸਿੱਧੂ ਵੀ ਚਲਿਆ ਗਿਆ। ਸਭ ਤੋਂ ਵੱਡਾ ਘਾਟਾ ਪਿਆ ਸਿੱਧੂ ਮੂਸੇਵਾਲੇ। ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਮਹਾਮਾਰੀਆਂ ਆਉਣਗੀਆਂ ਜੀ, ਤਰ੍ਹਾਂ ਤਰ੍ਹਾਂ ਦੇ ਕਾਲ ਪੈਣਗੇ ਜੀ, ਤਰ੍ਹਾਂ ਤਰ੍ਹਾਂ ਦੇ ਨਸ਼ੇ ਆਉਣਗੇ, ਪਰ ਮੇਰੇ ਗੁਰਸਿੱਖ ਲੋੜ ਪੈਣ ਤੇ ਭੰਗ ਤੇ ਪੀਣ ਤੋਂ ਬਿਨਾਂ ਕਿਸੇ ਚੀਜ਼ ਦਾ ਸੇਵਨ ਨਹੀਂ ਕਰਦੇ। ਦੇਖੋ ਅੰਮ੍ਰਿਤਪਾਲ ਨੇ ਲਹਿਰ ਚਲਾਈ ਆ ਜੀ, ਬਹੁਤ ਚੰਗੀ ਲਹਿਰ ਆ। ਨੌਜਵਾਨ ਨਸ਼ਾ ਛੱਡ ਕੇ ਸਿੱਖੀ ਨਾਲ ਜੁੜ ਰਹੇ ਨੇ, ਅਸੀਂ ਅੰਮ੍ਰਿਤਪਾਲ ਸਾਡੀ ਡਿਊਟੀ ਲਾਵੇ, ਖੇੜੀ ਵਾਲਾ ਅੱਗੇ ਖੜਾ ਹੋਊ। ਸੰਤ ਜਰਨੈਲ ਸਿੰਘ ਉਹ ਸੀ, ਮੈਂ ਤੁਹਾਨੂੰ ਉਹਨਾਂ ਦੀ ਇੱਕੇ ਗੱਲ ਦੱਸਦਾ ਜੀ, 4-4 ਦਿਨ ਧੁੱਪ 'ਚ ਬੈਠ ਕੇ ਭੁੱਖੇ ਭਾਣੇ ਛੋਲੇ ਚੱਬ ਕੇ ਨਾਮ ਜਪਿਆ। ਹੁਣ ਭਗਵੰਤ ਮਾਨ ਪਹਿਲਾਂ ਵੀ ਕਹਿੰਦਾ ਸੀ ਵੀ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ, ਹੁਣ ਵੀ ਕਹਿਣਾ ਹੋਰ ਕੌਣ ਕਿਸੇ ਨੇ ਕਰਾਉਣੀ ਆ, ਕਰਾਓ। ਰਾਜਸਥਾਨ 'ਚ ਲੀਗਲ ਆ, ਜਿਹੜਾ ਇੱਧਰ ਆ ਕੇ ਜ਼ਹਿਰ ਬਣ ਜਾਂਦੀ ਆ ਉਹ। ਸਤਿ ਸ਼੍ਰੀ ਅਕਾਲ, ਸਕਾਈ ਨਿਊਜ਼ ਪੰਜਾਬ ਤੇ ਤੁਹਾਡਾ ਸਵਾਗਤ ਕਰਦਾ, ਮੈਂ ਕੋਮਲ ਸਿੰਗਲਾ। ਆਪਣੇ ਖਾਸ ਪ੍ਰੋਗਰਾਮ ਦੇ ਤਹਿਤ ਅਸੀਂ ਅਕਸਰ ਤੁਹਾਨੂੰ ਪੰਜਾਬ ਦੀ ਕਿਸੇ ਜਾਨੀ ਮਾਨੀ ਸ਼ਖਸੀਅਤ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਦੇ ਤਹਿਤ ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਬਾਬਾ ਗੁਰਵਿੰਦਰ ਸਿੰਘ ਖੇੜੀਆਲਿਆਂ ਕੋਲ, ਜਿਹੜੇ ਆਪਣੀ ਭਵਿੱਖਬਾਣੀਆਂ ਨੂੰ ਲੈ ਕੇ ਮਸ਼ਹੂਰ ਨੇ, ਚਰਚਿਤ ਨੇ, ਅਤੇ ਮੋਸਟਲੀ ਇਹਨਾਂ ਦੀਆਂ ਜਿਹੜੀਆਂ ਭਵਿੱਖਬਾਣੀਆਂ ਨੇ ਉਹ ਸੱਚ ਹੋਈਆਂ ਨੇ। ਤਾਂ ਬਾਬਾ ਗੁਰਵਿੰਦਰ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਸਕਾਈ ਨਿਊਜ਼ 'ਤੇ ਤੁਹਾਡਾ ਸਵਾਗਤ। ਤੁਹਾਡਾ ਵੀ ਬਹੁਤ ਬਹੁਤ ਸਵਾਗਤ ਨਿੱਘੀ ਜੀ ਆਇਆਂ ਨੂੰ। ਜਿੰਨੇ ਵੀ ਸਰੋਤੇ ਇਸ ਵੀਡੀਓ ਨੂੰ ਵੇਖਣਗੇ ਜੀ, ਸਾਰਿਆਂ ਦੇ ਚਰਨਾਂ 'ਚ ਮੇਰਾ ਪ੍ਰਣਾਮ, ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਕੀ ਆਪਾਂ ਕੋਈ ਉਹ ਬਾਬੇ ਨਹੀਂ ਵੀ ਭਵਿੱਖਬਾਣੀਆਂ ਜਾਂ ਉਸ ਤਰ੍ਹਾਂ ਆਪਾਂ ਕੀਤੀਆਂ ਜੀ, ਆਪਾਂ ਨੇ ਆਪਣਾ ਜਿਹੜਾ ਤਜਰਬਾ ਸੀਗਾ, ਆਪਣਾ ਜਿਹੜਾ ਨਜ਼ਰੀਆ ਸੀਗਾ ਲੋਕਾਂ ਦੇ ਸਾਹਮਣੇ ਉਹ ਰੱਖਿਆ ਸੀ, ਜਿਹਦੇ ਵਿੱਚੋਂ 10 ਕੁ ਵਚਨ ਆਪਾਂ ਕਰੇ ਸੀ, 9 ਸੱਚੇ ਹੋਏ ਜੀ। ਬਿਲਕੁਲ, ਇੱਕ ਗਲਤ ਹੋ ਗਿਆ। ਦੇਖੋ, ਪਰਮਾਤਮਾ ਦਾ ਕੋਈ ਹੁੰਦਾ ਨਹੀਂ ਜੀ। ਜੇ ਹੁਣ ਬੰਦਾ 10 ਗੱਲਾਂ ਦੱਸਦਾ, 10 ਚੋਂ 9 ਸਹੀ ਹੋ ਗਈ, ਇੱਕ ਗਲਤ ਹੋ ਗਈ, ਗਲਤ ਨੂੰ ਫੜ ਲੇ ਬੰਦਾ। ਇਸ ਕਰਕੇ ਵੀ ਚਲੋ ਅਸੀਂ ਮੰਨਦੇ ਹਾਂ ਵੀ ਉਹ ਬੇਵ ਸੀਗੀ ਜੀ, ਕਿਉਂਕਿ ਇੰਨਾ ਪਤਾ ਹੀ ਨਹੀਂ ਸੀਗਾ ਉਹ। ਪਰ ਲੋਕਾਂ ਦਾ ਇਹ ਵੀ ਭੁਲੇਖਾ ਨਿਕਲ ਗਿਆ ਹੁਣ ਜੀ, ਜਿਹੜਾ ਆਮ ਆਦਮੀ ਪਾਰਟੀ ਵਾਲਾ ਸੀ ਨਾ ਲੋਕਾਂ ਦਾ ਜੀ, ਇਹ ਭੁਲੇਖਾ ਨਿਕਲ ਗਿਆ। ਲੋਕ ਕਹਿਣ ਲੱਗ ਗਏ ਇਹਨਾਂ ਨਾਲੋਂ ਤਾਂ ਯਾਰ ਪਿਛਲੀਆਂ ਸਰਕਾਰਾਂ ਹੀ ਚੰਗੀਆਂ ਸੀ। ਬਾਬਾ ਜੀ, ਮੇਰਾ ਸਭ ਤੋਂ ਪਹਿਲਾ ਸਵਾਲ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਿਛਲੀਆਂ ਵੀ ਸਰਕਾਰਾਂ ਤੁਸੀਂ ਵੇਖੀਆਂ ਹੋਣੀਆਂ, ਲੇਕਿਨ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਦੇਖੋ ਜੀ, ਤੁਹਾਡੇ ਸਾਹਮਣੇ ਆ ਸਾਰਾ ਕੁਛ, ਸਾਰੀ ਦੁਨੀਆ ਜਾਣਦੀ ਆ। ਸਾਡੀ ਖੇਡ ਵੀ ਵੱਗ ਗਈ, ਸੰਦੀਪ ਨੰਗ ਲੰਬੀਆਂ, ਸਾਡਾ ਦੀਪ ਸਿੱਧੂ ਵੀ ਚਲਿਆ ਗਿਆ। ਸਭ ਤੋਂ ਵੱਡਾ ਘਾਟਾ ਪਿਆ ਸਿੱਧੂ ਮੂਸੇਵਾਲੇ ਦਾ, ਕਿਉਂ? ਸਰਕਾਰ ਨੇ ਉਹਨੂੰ ਕਿਉਂ ਮਰਵਾਇਆ ਮੈਂ ਦੱਸਦਾ ਜੀ। ਜਿਸ ਦਿਨ ਉਹ ਸਿਮਰਜੀਤ ਮਾਨ ਨੂੰ ਫੋਨ ਕਰਦਾ ਹੈ ਸਿੱਧੂ ਮੂਸੇਵਾਲਾ ਵੀ, ਬਾਪੂ ਜੀ ਆ ਜਾਓ, ਮੈਂ ਤੁਹਾਡੇ ਨਾਲ ਹੈ, ਤੁਸੀਂ ਜੋ ਹੁਕਮ ਲਾਉਣਾ ਲਾ ਦਿਓ ਜੀ। ਨਾਲ ਦੀ ਨਾਲ ਉਹਦੀ ਸਿਕਿਉਰਿਟੀ ਪਰੇ ਕਰ ਲਈ। ਲੋਕਾਂ ਨੂੰ ਇਹ ਉਹ ਸਰਕਾਰ ਨੂੰ ਭਿਣਕ ਪੈ ਗਈ ਸੀ ਵੀ ਜਿਹੜਾ ਸਿੱਧੂ ਮੂਸੇਵਾਲਾ ਇਹ ਖਾਲਿਸਤਾਨੀ ਮਾਈਂਡਡ ਹੋ ਰਿਹਾ ਜੀ, ਜੇ ਖਾਲਿਸਤਾਨੀ ਹੋ ਗਿਆ ਤਾਂ ਖਾਲਿਸਤਾਨ ਵੱਟ ਤੇ ਪਿਆ ਸੀ, ਕਿਉਂਕਿ ਉਹ ਐਡਾ ਤਕੜਾ ਫਰੈਂਡ ਸੀ ਨੌਜਵਾਨੀ ਦਾ।
ਉਹਨੇ ਜੇ ਉਹ ਇੱਧਰ ਪੰਜਾਬ ਦਾ ਮੁੱਖ ਮੰਤਰੀ ਬਣਨ ਲਈ ਡਿਜ਼ਰਵ ਕਰਦਾ ਸੀਗਾ, ਦੀਪ ਸਿੱਧੂ ਵੀ ਡਿਜ਼ਰਵ ਕਰਦਾ ਸੀਗਾ। ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਜਾਂ ਜੇਲ੍ਹ ਜਾਂ ਮਾਰ ਦਿੰਦੇ ਜੀ। ਹਾਂ, ਲੇਕਿਨ ਤੁਸੀਂ ਕਹਿੰਦੇ ਹੋ ਕਿ ਸੀਐਮ ਬਣ ਸਕਦੇ ਸੀ ਜਾਂ ਖਾਲਿਸਤਾਨ ਲਿਆ ਸਕਦੇ ਸੀਗੇ ਪੰਜਾਬ 'ਚ, ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਲਿਆਉਣਾ ਬੜਾ ਸੌਖਾ ਜਿਹਾ ਕੰਮ ਹੈ? ਦੇਖੋ ਜੀ, ਨਹੀਂ ਖਾਲਿਸਤਾਨ ਏਦਾਂ ਕਿਰਪਾਨਾਂ ਨਾਲ ਤਾਂ ਬਣਨਾ ਨਹੀਂ, ਇੱਕ ਪਾਸੇ ਤੋਪਾਂ ਨੇ ਇੱਕ ਪਾਸੇ ਕਿਰਪਾਨਾਂ ਨੇ ਜੀ। ਪਰ ਟੇਬਲ ਟਾਕ 'ਤੇ ਸਾਨੂੰ ਜਿਹੜੇ ਫੈਡਰਲ ਢਾਂਚਾ ਸਾਡਾ, ਜਿਹੜੀ ਖੁਦ ਮੁਖਤਿਆਰੀ ਆ ਜੀ, ਜਿਹੜੇ ਪਾਣੀ ਸਾਡੇ ਸੀਗੇ ਧੱਕੇ ਨਾਲ ਖੋਹ ਕੇ ਦੇ ਤੇ। ਦੇਖੋ ਹੁਣ ਕਿਸੇ ਸਟੇਟ 'ਚ ਕੋਲਾ ਹੁੰਦਾ, ਕੋਲਾ ਪੰਜਾਬ ਮੁੱਲ ਲੈਂਦਾ ਜੀ। ਕਿਸੇ ਸਟੇਟ 'ਚ ਪੱਥਰ ਹੁੰਦਾ, ਸੰਗਮਰਮਰ ਆਪਾਂ ਮੁੱਲ ਲੈਂਦੇ ਹਾਂ। ਕਿਸੇ ਸਟੇਟ 'ਚ ਕੋਈ ਧਾਤਾਂ ਹੋ ਗਈਆਂ, ਸੋਨਾ ਚਾਂਦੀ ਆਪਾਂ ਮੁੱਲ ਲੈਂਦੇ ਹਾਂ। ਪੰਜਾਬ ਕੋਲੇ ਤਾਂ ਕੋਈ ਖਣਿਜ ਨਹੀਂ ਸੀ, ਪੰਜਾਬ ਕੋਲੇ ਤਾਂ ਪਾਣੀ ਸੀ, ਸਾਡਾ ਪਾਣੀ ਫ੍ਰੀ 'ਚ ਦੇਤਾ ਜੀ। ਜਦੋਂ ਅਸੀਂ ਕੋਲੇ ਦੇ ਪੈਸੇ ਦਿੰਦੇ ਹਾਂ ਰਾਜਸਥਾਨ ਨੂੰ ਪੱਥਰ ਦੇ ਦਿੰਦੇ ਹਾਂ, ਤਾਂ ਫਿਰ ਸਾਡਾ ਜਿਹੜਾ ਪਾਣੀ ਸੀ ਉਹ ਕਿਵੇਂ, ਪੈਸੇ ਸਾਨੂੰ ਕਿਉਂ ਨਹੀਂ ਦਿੱਤੇ ਜੀ? ਇਸ ਕਰਕੇ ਵੀ ਜਿਹੜੀ ਗੱਲ ਆ, ਖੁਦ ਮੁਖਤਿਆਰੀ ਹੋਣੀ ਚਾਹੀਦੀ ਆ ਜੀ। ਇਹ ਸਰਕਾਰ ਦੇਖੇ ਵੀ ਉਹ ਕੀ ਖਾਲਿਸਤਾਨ ਦੇਣਾ ਚਾਹੁੰਦੀ ਆ, ਤਾਂ ਸਾਨੂੰ ਕੋਈ ਰੋਕ ਮਨਾਈ ਨਹੀਂ ਹੈ ਜੀ। ਨਹੀਂ ਵੀ ਦੇਣਾ ਚਾਹੁੰਦੀ ਤਾਂ ਸਾਨੂੰ ਹੱਕ ਦੇ। ਕੀ ਫਾਇਦੇ ਨੇ ਜੇਕਰ ਗੱਲ ਕਰੀਏ, ਚਲੋ ਤੁਸੀਂ ਪਹਿਲਾਂ ਖਾਲਿਸਤਾਨ ਦੇ ਮੁੱਦੇ ਤੇ ਹੀ ਆ ਗਏ, ਤਾਂ ਮੈਂ ਜਾਣਨਾ ਚਾਹੂੰਗਾ ਐਜ਼ ਅ ਕਾਮਨ ਲੇਮੈਨ, ਪੰਜਾਬ ਵਾਸੀ ਆ ਮੈਂ, ਖਾਲਿਸਤਾਨ ਦੇ ਪੰਜਾਬ ਨੂੰ ਕੀ ਫਾਇਦੇ ਨੇ? ਦੇਖੋ ਜੀ, ਕਾਰਨ ਕੀ ਆ, ਇਹ ਆਪਾਂ ਦੇ ਹੁਣ ਤੁਸੀਂ ਕੈਨੇਡਾ ਅਮਰੀਕਾ ਦੇਖੋ, ਉੱਥੇ ਸਟੇਟਾਂ ਦੇ ਆਪਦੇ ਸਿਸਟਮ ਕਾਨੂੰਨ ਚੱਲਦੇ ਨੇ, ਉੱਥੇ ਕੰਟਰੀਆਂ ਨੇ ਸਰ, ਸਟੇਟਾਂ ਦਾ ਕੋਈ ਵੀ ਨਹੀਂ, ਕੰਟਰੀਆਂ ਨੇ ਸਾਰੀਆਂ। ਯੂ ਐਸ ਏ ਦੇ ਵਿੱਚ ਮਤਲਬ ਕਿ ਜਿਵੇਂ ਇੱਕ ਇੱਕ ਸਟੇਟ ਕੋਲ ਆਪਣੇ ਅਧਿਕਾਰ ਨੇ, ਆਪਣੇ ਪੰਜਾਬ 'ਚ ਇਹ ਹੈ ਨਹੀਂ, ਪੰਜਾਬ ਦੇ ਫੈਸਲੇ ਸੈਂਟਰ ਕਰਦਾ। ਇਹੀ ਗੱਲ ਗਲਤ ਹੈ ਜੇ ਖਾਲਿਸਤਾਨ ਬਣਦਾ। ਹੁਣ ਸੋਚ ਕੇ ਦੇਖੋ, ਖਾਲਿਸਤਾਨ ਬਣਨ ਲਈ, ਕਿਸੇ ਦੇਸ਼ ਨੂੰ ਬਣਨ ਲਈ ਕਿਹੜੀ ਚੀਜ਼ ਚਾਹੀਦੀ ਆ? ਸਭ ਤੋਂ ਪਹਿਲਾਂ ਨਿਸ਼ਾਨ, ਸਾਡੇ ਕੋਲ ਨਿਸ਼ਾਨ ਹੈਗਾ, ਸਾਡੇ ਗੁਰੂਆਂ ਨੇ ਬਖਸ਼ਿਆ ਨਿਸ਼ਾਨ ਸਾਹਿਬ। ਦੂਸਰੀ ਚਾਹੀਦੀ ਹੈਗੀ ਖਾਲਿਸਤਾਨ ਬਣਨ ਲਈ ਆਰਮੀ, 30% ਮਿਲਟਰੀ ਹੈ ਜਿਹੜੀ ਸਿੱਖ ਹੈ ਜੀ। ਜੇ ਕਿਤੇ ਉਹ 30% ਮਿਲਟਰੀ ਖਾਲਿਸਤਾਨ ਦੀ ਮਿਲਟਰੀ ਬਣਦੀ ਆ, ਤਾਂ ਇੱਕ ਬਹੁਤ ਹੀ ਸਟਰੋਂਗ ਦੇਸ਼ ਬਣੂਗਾ, ਜਿਹਨੂੰ ਨਾ ਇੰਡੀਆ ਕੁਛ ਕਰ ਸਕੇ ਨਾ ਪਾਕਿਸਤਾਨ। ਹਾਂ, ਪਾਕਿਸਤਾਨ ਵੀ ਸੇਫ ਰਹੂਗਾ, ਇੰਡੀਆ ਵੀ ਸੇਫ ਰਹੂਗਾ, ਇੱਕ ਦੂਜੇ ਦੇ ਹਮਲਾ ਨਹੀਂ ਕਰ ਸਕਦੇ, ਕਿਉਂਕਿ ਵਿਚਾਲੇ ਖਾਲਿਸਤਾਨ ਖੜਾ ਹੋਊਗਾ। ਕੌਣ ਗਰੰਟੀ ਲੈਂਦਾ ਵੀ ਜੇਕਰ ਖਾਲਿਸਤਾਨ ਬਣ ਜਾਂਦਾ ਗਰੰਟੀ ਤੇ ਇੰਡੀਆ ਤੇ ਪਾਕਿਸਤਾਨ ਦੀ ਦੁਸ਼ਮਣੀ ਖਤਮ ਹੋ ਜਾਏਗੀ? ਨਹੀਂ, ਦੇਖੋ ਹੁਣ ਮੇਰੀ ਗੱਲ ਸੁਣੋ, ਆਪਾਂ ਇੱਦਾਂ ਦਾ ਦੇਸ਼ ਆਜ਼ਾਦ ਹੋਣ ਤੋਂ ਬਾਅਦ ਹੀ ਪਤਾ ਲੱਗਦਾ, ਇਜ਼ਰਾਈਲ ਆ ਜਿਹੜਾ ਜੀ। ਤੁਹਾਨੂੰ ਲੱਗਦਾ ਕਿ ਜਿਹੜਾ ਮੌਜੂਦਾ ਪੰਜਾਬ ਹੈ ਇਸ ਵੇਲੇ, ਜਿਹੜਾ ਪੰਜਾਬ ਹੈ ਉਹ ਕਿਸੇ ਵੱਡੇ ਕ੍ਰਾਈਸਿਸ 'ਚ ਹੈ? ਪੰਜਾਬ ਦੇ ਲੋਕ ਜਿਹੜੇ ਨੇ ਉਹ ਦੁਖੀ ਨੇ ਬਹੁਤ ਜ਼ਿਆਦਾ? ਦੁਖੀ ਤਾਂ ਹੋਣਾ ਹੀ ਆ, ਸਰਕਾਰਾਂ ਨੇ ਜਿਹਨਾਂ 'ਤੇ, ਇਹਨਾਂ 'ਤੇ ਹੁਣ ਆਸ ਰੱਖੀ ਸੀ ਆਪਾਂ ਨੇ ਵੀ ਇਹ ਖਸਖਸ ਦੀ ਖੇਤੀ ਕਰਵਾਉਣਗੇ, ਭਗਵੰਤ ਮਾਨ ਦਾ ਬਿਆਨ ਆਇਆ, ਇਹ ਸਿਕਿਉਰਿਟੀਆਂ ਨਹੀਂ ਰੱਖਣਗੇ, ਆਮ ਆਦਮੀ ਨੇ ਐਂ ਕਰਨਗੇ, ਵਾਹ ਕਰਨਗੇ, ਉਹ ਕਰਨਗੇ, ਸਾਰਾ ਕੁਛ ਹੀ ਕਾਟਾ ਕਰਤਾ। ਕਿੱਥੇ ਗਿਆ ਹਰਾ ਪਿੰਡ ਜੀ? ਹਰਾ ਪਿੰਡ ਤਾਂ ਉੱਥੇ ਚਲਾਉਂਦਾ ਵੀ ਬਾਬੇ 'ਤੇ FIR ਕਰੋ, ਜੇਲ੍ਹ ਭੇਜੋ ਜੀ, ਜਿਹੜਾ ਵੀ ਪੱਤਰਕਾਰ ਬੋਲਦਾ ਜੇਲ੍ਹ ਭੇਜੋ ਜੀ। ਇੱਦਾਂ ਨਹੀਂ ਨਾ, 15 ਪੱਤਰਕਾਰ ਅੰਦਰ ਠੋਕੇ ਪਏ ਸੀ ਜੇਲ੍ਹ 'ਚ ਜੀ। ਇਸ ਕਰਕੇ ਵੀ ਜੇ ਇਹੀ ਲੱਛਣ ਰਹੇ, ਸਰਕਾਰ ਨਹੀਂ ਚੱਲਦੀ ਇਹਨਾਂ ਦੀ। ਭਵਿੱਖਬਾਣੀ ਕਰਦੇ ਹੋ ਸਾਡੇ ਚੈਨਲ ਦੇ ਰਾਹੀਂ ਕਿ ਪੰਜਾਬ ਦੀ ਜਿਹੜੀ ਮੌਜੂਦਾ ਆਮ ਆਦਮੀ ਦੀ ਸਰਕਾਰ ਹੈ, ਭਵਿੱਖਬਾਣੀ ਸਮਾਂ ਚੱਲੇਗੀ? ਜੇ ਤਾਂ ਭਗਵੰਤ ਮਾਨ ਆਜ਼ਾਦ ਹੋ ਕੇ ਚੱਲਦਾ ਪੰਜਾਬ ਪੱਖੀ, ਕੇਜਰੀਵਾਲ ਦਾ ਖਹਿੜਾ ਛੱਡਦਾ, ਫਿਰ ਤਾਂ ਵਧੀਆ ਰਾਜ ਕਰੂਗਾ, ਹੋ ਸਕਦਾ ਦੁਬਾਰਾ ਵੀ ਆ ਜੇ ਜੀ। ਪਰ ਜੇ ਇਹ ਦਿੱਲੀ ਦਾ ਦਲਾਲ ਬਣ ਕੇ ਚੱਲਣਗੇ, ਨਾ ਇਹਨਾਂ ਦੀ ਸਰਕਾਰ ਚੱਲਣੀ ਆ। ਨਾਲੇ ਇੱਕ ਗੱਲ ਹੋਰ, ਜੇ ਇਹ 5 ਸਾਲ ਕੱਟ ਗਏ ਨਾ ਜੀ ਬੀਜੇਪੀ ਵਾਲੇ, ਜਿਵੇਂ ਉਹਨਾਂ ਨੇ ਤਾਂ ਲੋਕਾਂ ਨੇ ਕੱਪੜੇ ਪਾੜੇ ਸੀ, ਇਹਨਾਂ ਨੇ ਤਾਂ ਲੋਕਾਂ ਨੇ ਫੌੜੇ ਮਾਰਨੇ ਨੇ ਜਿਹੜੇ ਗੋਹਾ ਨਹੀਂ ਖਿੱਚਦੇ ਜੀ। ਆਪਣੇ ਮਨ ਨੂੰ ਪੁੱਛ ਕੇ ਦੱਸੋ ਵੀ ਜਿਹੜੀ ਪੁਲਿਸ ਹੈ ਜੀ, ਜਦੋਂ ਪਰਚਾ ਕਿਸੇ ਦੇ ਪਾਉਂਦੀ ਹੈ ਵੀ ਉਹ ਪੈਸੇ ਲੈਂਦੀ ਨੀ ਉਹਨੂੰ ਛੱਡਣ ਦੇ? ਬਾਈ ਜੀ, ਮੈਂ ਸਰਕਾਰ ਦਾ ਕੁਛ ਡਰ ਤਾਂ ਹੈਗਾ, ਰਿਸ਼ਵਤਖੋਰੀ ਘਟੀ ਤਾਂ ਹੋਣੀ ਨਹੀਂ, ਨਸ਼ਾ ਵੀ ਵਧਿਆ, ਸਾਰਾ ਕੁਛ ਜਿਹੜਾ ਵਧਿਆ, ਆ ਰੋਜ਼ ਮੌਤਾਂ ਹੁੰਦੀਆਂ ਨੇ, ਚਿੱਟਾ ਉਸੇ ਤਰ੍ਹਾਂ ਚੱਲ ਰਿਹਾ, ਕੋਈ ਚੀਜ਼ ਕੰਟਰੋਲ ਨਹੀਂ ਹੋਈ। 40,000 ਕਰੋੜ ਦਾ ਕਰਜ਼ਾ ਚੜ ਗਿਆ ਜਨਾਬ ਪੰਜਾਬ ਦੇ ਸਿਰ, 10 ਮਹੀਨੇ ਪਹਿਲੇ ਭਗਵੰਤ ਮਾਨ ਨੇ ਚੜਾਤਾ, ਉਹ ਸੀਐਮ ਆ ਫਿਰ ਉਹੀ ਚੜਾਊਗਾ, ਪਹਿਲਾਂ ਹੀ ਕਰਜ਼ਾ ਉਹਨਾਂ ਪੰਜਾਬ ਤੇ ਕੋਈ ਅੱਜ ਹੀ ਚੜ ਗਿਆ, ਪਿਛਲੇ 9 ਮਹੀਨੇ ਅੱਜ ਹੀ ਚੜ ਗਿਆ। ਨਹੀਂ ਨਹੀਂ, 40,000 ਕਰੋੜ ਤਾਂ ਵੱਧਤਾ ਗਿਆ ਨਾ, ਆਪਾਂ ਸਰਕਾਰ ਕਿਉਂ ਬਣਾਈ ਸੀ? ਕਰਜ਼ਾ ਘਟਾਉਣ ਨੂੰ ਬਣਾਈ ਸੀ ਜਾਂ ਵਧਾਉਣ ਨੂੰ ਜੀ? ਜਿੱਥੇ ਸਾਡਾ 2,90,000 ਕਰੋੜ ਸੀ ਖਾਲੀ ਕਰਜ਼ਾ, ਹੁਣ 40,000 ਹੋਰ ਚੜਤਾ, ਜੇਕਰ ਗੱਲ ਕਰੀਏ 5 ਲੱਖ ਕਰੋੜਾਂ ਜੜ ਦੋ ਆਪਣੇ ਦੋ ਮੰਤਰੀਆਂ ਨੂੰ, ਸਿਰਫ ਰਿਸ਼ਵਤਖੋਰੀ ਦੇ ਇਲਜ਼ਾਮ ਲੱਗਣ ਤੇ ਸਸਪੈਂਡ ਕੀਤਾ ਗਿਆ, ਇਹ ਫਿਰ ਗੱਲ ਸੁਣ, ਕਦਮ ਨੂੰ ਕਿਵੇਂ ਦੇਖਦੇ ਹੋ ਤੁਸੀਂ? ਇਹ ਸਾਰਾ ਸਟੰਟ ਹੈ, ਪੋਲੀਟੀਕਲੀ ਸਟੰਟ ਹੈ ਜੀ। ਕਿਉਂ ਆ, ਸਿੰਗਲਾ ਸੀਗਾ, ਸਿੰਗਲੇ ਨੂੰ ਬਾਹਰ ਕੱਢਿਆ, ਫਿਰ ਹੁਣ ਉਹ ਦੁੱਧ ਧੋਤਾ ਹੋ ਗਿਆ, ਫਿਰ ਪਾਰਟੀ 'ਚ MLA ਵੀ ਹੈ, ਫਿਰ MLA ਤੋਂ ਬਰਖਾਸਤ ਕਿਉਂ ਨਹੀਂ ਕੀਤਾ, ਕਰਾਓ ਇਲੈਕਸ਼ਨ ਉੱਥੇ ਨਾ। ਭਗਵੰਤ ਮਾਨ ਕਹਿੰਦੇ ਜਿੰਨੀ ਕੁ ਲੋੜ ਸੀ ਸਜ਼ਾ ਦਿੰਦੀ, ਉਹ ਸੀ ਦੇਤੀ ਆਪਣੇ ਮੰਤਰੀਆਂ ਨੂੰ? ਨਹੀਂ ਨਹੀਂ, ਇਹ ਪੋਲੀਟੀਕਲ ਸਟੰਟ ਨੇ, ਅੱਜ ਹੁਣ ਜੀਰਾ ਮੋਰਚਾ,
ਜਿਹੜੇ ਫੈਕਟਰੀ ਬੰਦ ਕਰ ਦਿੱਤੀ ਨਾ ਸਾਰੇ ਸਵਾਲਾਂ ਤੇ ਆਪਣੀ ਲੰਬੀ ਡਿਸਕਸ਼ਨ ਬੜੇ ਟਾਈਮਾਂ ਬਾਅਦ ਆਇਆ ਜੀ। ਮੈਂ ਹੁਣ ਇੱਕ ਗੱਲ ਹੋਰ ਕਹਿਣਾ, ਇਹਨਾਂ ਨੇ ਫਿਰ ਗੁੱਸਾ ਕਰਨਾ, ਮੇਰਾ ਭਗਵੰਤ ਮਾਨ ਦੋਸਤ ਹੁੰਦਾ ਸੀ, ਵਧੀਆ ਮੇਰੇ ਨਾਲ ਪਿਆਰ ਸੀ ਭਗਵੰਤ ਮਾਨ ਦਾ, ਤੇ ਸਾਡੀਆਂ ਖੇਡਾਂ ਤੇ ਭਗਵੰਤ ਮਾਨ ਆਇਆ ਜੀ। ਮੈਂ ਇੱਕ ਤੇ 40 ਮਿੰਟ ਬੋਲਿਆ, 10 ਲੱਖ ਰੁਪਇਆ ਪਹਿਲਵਾਨਾਂ ਦੇ ਅਖਾੜੇ ਲੈਂਟਰ ਵਾਸਤੇ ਤੇ ਮੈਟ ਵਾਸਤੇ ਬੋਲ ਗਿਆ, ਇੱਕ ਵੀ ਪੈਸਾ ਨੀ ਭੇਜਿਆ। ਫਿਰ ਤੁਸੀਂ ਭਗਵੰਤ ਮਾਨ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ? 9 ਮਹੀਨੇ ਤੋਂ ਸੱਤਾ ਦੇ ਵਿੱਚ ਨੇ ਭਗਵੰਤ ਮਾਨ ਨਾਲ। ਦੇਖੋ ਜੀ ਇੱਕ ਗੱਲ ਸੁਣੋ, ਮਤਲਬ ਤੁਹਾਡੇ ਨਾਲ ਬਾਬਾ ਖੇੜੀ ਵਾਲੇ ਨਾਲ ਜਿਹੜਾ ਹੈਗਾ ਭਗਵੰਤ ਮਾਨ ਵੱਲੋਂ ਇੱਕ ਪ੍ਰੋਮਿਸ ਕੀਤਾ ਗਿਆ ਸੀਗਾ 10 ਲੱਖ ਦੇਣ ਦਾ, ਉਹ ਨਹੀਂ ਦਿੱਤਾ ਗਿਆ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾਣੇ ਆ, ਉਹ ਵੀ ਸਾਡੇ ਕਲੱਬ ਨੂੰ ਜੀ, ਮੈਨੂੰ ਨਹੀਂ ਜੀ। ਦੇਖੋ ਇੱਕ ਬੰਦਾ, ਮੈਂ 855 ਟਰੈਕਟਰ ਰੱਖਿਆ ਝੰਡੀ ਤੇ, ਵੱਡਾ ਸੋਨੂੰ ਦਿੱਲੀ ਵਾਲਾ DSP ਆ, ਪੰਮਾ ਡੇਰਾ ਬਾਬਾ ਨਾਨਕ ਆ, ਬਿਰਜੂ ਦਿੱਲੀ ਗੌਰ, 20 ਉਸਤਮੇ ਹਿੰਦ ਘਲਾਏ, 15 ਲੱਖ ਰੁਪਇਆ 18 ਲੱਖ ਘੋਲਾਂ ਤੇ ਲਾਤਾ, 15,000-20,000 ਬੰਦਾ ਇਕੱਠਾ ਕੀਤਾ, ਕੋਈ ਲੀਡਰ ਨੀ ਬੁਲਾਇਆ, ਅਕਾਲੀ ਦਲ ਦਾ, ਕਾਂਗਰਸ ਦਾ, ਕੱਲਾ ਝਾੜੂ ਵਾਲਾ ਬੁਲਾਇਆ ਭਗਵੰਤ ਮਾਨ। ਮੇਰੇ ਤਾਂ ਬਾਲਾ ਕੀੜਾ ਸੀ, ਜਿੰਨਾ ਮੈਂ ਕੱਟੜ ਆਮ ਆਦਮੀ ਦਾ ਫੈਨ ਸੀ ਕੋਈ ਨੀ ਸੀ। ਫਿਰ ਹੁਣ ਕਿੱਥੇ ਗਿਆ ਕੱਟੜ ਦਾ? ਪਤਾ ਲੱਗ ਗਿਆ ਇਹਨਾਂ ਦੀ ਔਕਾਤ ਦਾ ਪਤਾ ਲੱਗ ਗਿਆ। ਇਹਨੇ 40 ਮਿੰਟ ਮੈਕ ਚ ਬੋਲਿਆ ਭਗਵੰਤ ਮਾਨ ਨੇ, 40 ਮਿੰਟ ਇੰਨਾ ਤਬਾ ਲਾਇਆ ਅਕਾਲੀਆਂ ਤੇ ਕਾਂਗਰਸੀਆਂ ਤੇ, ਸਾਰੇ ਇਲਾਕੇ ਦੇ ਬੰਦੇ ਰੁੱਸ ਗਏ। ਮਹਾਂ ਜਦ ਕੋਈ ਗੱਲ ਨੀ, ਆਪਣਾ ਯਾਰ ਆ ਭਗਵੰਤ ਮਾਨ ਖੜੂਗਾ। ਇਹਨੂੰ ਹੁਣ ਐਂ ਦੱਸੋ, ਇਹ ਬੰਦੇ ਆਏ ਮੈਨੂੰ ਉੱਥੇ 10 ਜਣੇ ਆਏ ਭਗਵੰਤ ਮਾਨ ਨੂੰ ਟਰੋਫੀਆਂ ਲੈ ਕੇ ਚੱਲ ਗਏ, ਮੈਕ ਚ 40 ਮਿੰਟ ਬੋਲ ਗਏ, ਸਾਰੇ ਇਲਾਕੇ ਦੇ ਅਕਾਲੀ ਮੇਰੇ ਨਾਲ ਰੁੱਸ ਗਏ, ਕਾਂਗਰਸੀ ਰੁੱਸ ਗਏ। 10 ਲੱਖ ਰੁਪਇਆ ਇਹਨੇ ਮੈਟ ਵਾਸਤੇ, ਭਲਵਾਨਾਂ ਦੇ ਹਾਲ ਵਾਸਤੇ ਕਿਹਾ ਸੀ। ਜੇ ਇੰਨਾ ਕੁਛ ਕਰਕੇ ਵੀ ਮੈਂ ਇਹਨਾਂ ਦੀ ਮਿੰਨਤਾਂ ਕਰਾਂ, ਉਹਨੂੰ ਤਾਂ ਆਪ ਦੇਣਾ ਚਾਹੀਦਾ ਸੀ ਨਾ। ਜਦੋਂ ਹੁਣ 40 ਮਿੰਟ ਬੋਲ ਕੇ ਆਇਆ, ਕੀ ਫਿਰ ਚੋਣਾਂ ਤੋਂ ਪਹਿਲਾਂ ਇਹ ਵਾਅਦਾ ਤੁਹਾਡੇ ਨਾਲ ਕੀਤਾ? ਜਦੋਂ MP ਸੀਗਾ, ਜਦੋਂ MP ਸੀਗਾ, ਤੇ ਫਿਰ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਨੀ ਕੀਤੀ ਭਗਵੰਤ ਮਾਨ ਨਾਲ ਕਿ 10 ਲੱਖ ਰੁਪਇਆ ਤੁਸੀਂ ਵਾਅਦਾ ਕੀਤਾ ਸੀ? ਇੱਕ ਵਾਰ ਗਏ ਸੀਗੇ, ਬਸ ਉਹੀ ਗੱਲ ਜੀ, ਪਤਾ ਕੀ ਹੈ ਬਾਈ ਜੀ, ਹੁਣ ਚਲੋ ਮੁੱਖ ਮੰਤਰੀ ਨੇ, ਪਰ ਹੁਣ ਕੀ ਕਹਿ ਸਕਦੇ ਆ, ਜੇ ਬੋਲਾਂਗੇ ਫਿਰ ਪਰਚਾ ਦੇ ਦਿੰਦੇ ਨੇ ਜੀ। ਪਹਿਲਾਂ ਤੁਹਾਡੇ ਕਦੀ ਕੋਈ ਪਰਚਾ ਦੇਤਾ ਭਗਵੰਤ ਮਾਨ ਨੇ? ਪਰਚਾ ਮੇਰੇ ਹੁਣ ਦੇ ਕੇ ਤਾਂ 10 ਦਿਨ ਕਿਹੜਾ, ਮੈਂ ਧਰਨਾ ਦੇ ਰਿਹਾ ਸੀ ਜੀ। ਕੋਈ ਉੱਥੇ ਐਂਬੂਲੈਂਸ ਨੀ ਰੋਕੀ, ਧੀ ਭੈਣ ਨੀ ਰੋਕੀ, ਕੋਈ ਕੁਛ ਨੀ ਹੋਇਆ, ਸਾਰੇ ਨੰਗਾਈ ਗਏ। ਪਰ ਰੌਲਾ ਇਹ ਸੀ ਵੀ ਮੈਂ ਭਗਵੰਤ ਮਾਨ ਮੁਰਦਾਬਾਦ ਕਹਿਤਾ ਧੂਰੀ ਚ ਜੀ, ਮੇਰੇ ਤੇ 153A 153AA ਜਿਹੜੀ DSP ਇਨਕੁਆਰੀ ਕਰਕੇ ਲਾ ਸਕਦਾ 3 ਮਹੀਨਿਆਂ ਬਾਅਦ, ਘੰਟੇ ਚ ਲਾਤੀਆਂ ਮੇਰੇ ਤੇ ਸਾਰੀਆਂ ਤਾਰਾਂ। ਦੱਸੋ ਦੁਕਾਨਾਂ ਸਾੜ ਦਿੱਤੀਆਂ, ਦੰਗਾ ਕਰਾ ਦਿੱਤਾ ਸੀ ਤੁਹਾਨੂੰ ਦੰਗੇ ਕੋਈ? ਤੁਸੀਂ ਪੱਤਰਕਾਰ ਹੋ, ਤੁਹਾਨੂੰ ਦੰਗਾ ਹੋਇਆ ਦੇਖਦਾ? ਮੈਨੂੰ ਤਾਂ ਦਿਖਿਆ ਧੂਰੀ ਤੋਂ ਨੇ ਬਾਈ, ਕੋਈ ਦੰਗਾ ਹੋਇਆ? ਕੋਈ ਦੁਕਾਨ ਨੂੰ ਅੱਗ ਲੱਗੀ ਹੋਵੇ? ਸਿੰਪਲ ਬੈਠੇ ਸੀ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਤੁਸੀਂ ਧਰਨਾ ਦੇ ਰਹੇ ਸੀ, ਪ੍ਰੋਟੈਸਟ ਕਰ ਰਹੇ। ਸਾਨੂੰ ਹੱਕ ਦਿੱਤਾ ਬਾਬਾ ਸਾਹਿਬ ਅੰਬੇਡਕਰ ਨੇ, ਜੇ ਸਾਨੂੰ ਹੱਕ ਨਹੀਂ ਫਿਰ ਅਸੀਂ ਦਿੱਲੀ ਕਿਵੇਂ ਬਹਿ ਕੇ ਜਾ ਕੇ? ਜੀ ਬਿਲਕੁਲ, ਇਸ ਕਰਕੇ ਸਾਡਾ ਹੱਕ ਸੀਗਾ। ਪਰ ਗਰੌਲਾ ਤੇ ਸੀ ਵੀ ਭਗਵੰਤ ਮਾਨ ਮੁਰਦਾਬਾਦ ਕਿਉਂ ਕਿਹਾ ਜੀ? ਫਿਰ ਜੇਲ੍ਹ ਕੱਟਣੀ ਵੀ ਸਿਖਾ ਲਈ ਆ, ਪਰ ਝੁਕਣਾ ਮਨਜ਼ੂਰ ਨਹੀਂ ਹੈ। ਕਿੰਨੇ ਦਿਨ ਜੇਲ੍ਹ ਕੱਟ ਕੇ ਆਏ ਬਾਬਾ ਗੁਰਵਿੰਦਰ ਸਿੰਘ? 10 ਦਿਨ ਮੇਰਾ ਭਰਾ ਵੀ ਨਾਲ ਸੀ, ਦੋ ਘੋੜੀ ਵੀਰ ਜੀ ਸਾਰਾ ਆਸ਼ਰਮ ਲੁੱਟ ਲਿਆ ਗਿਆ ਤੁਹਾਡਾ। ਹਾਂ, ਪੈਸੇ, ਸਾਬਣਾ, ਬਦਾਮ, ਸੈਂਪੂ ਕੀ ਕਹਿ ਸਕਦੇ ਕੋਣ, 2 ਘੋੜੀਆਂ ਮਾਰ ਦਿੱਤੀਆਂ ਗਈਆਂ, ਸੋਨੇ ਦੀ ਚੈਨ, ਹਾਂ, ਜ਼ਹਿਰ ਦੇ ਕੇ ਕੈਮਰੇ ਪੱਟ ਲਏ ਗਏ। ਕਿਉਂ ਵੀ ਬਾਬਾ ਚੁੱਪ ਕਰ ਜੇ? ਕਿਹਨੇ ਪੱਟੇ ਕੈਮਰੇ ਤੁਹਾਡੇ? ਪੁਲਿਸ ਨੇ। ਕਿਉਂ ਪੱਟੇ? ਕੀ ਪਤਾ ਹੁਣ, ਰੱਬ ਜਾਣਦਾ। ਤੁਹਾਨੂੰ ਕੋਈ ਇਨਕੁਆਇਰੀ ਲਵਾਉਂਦੀ ਆ, ਕਿਤੇ ਕੋਰਟ ਦਾ ਦਰਵਾਜ਼ਾ ਖਟਖਟਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਉਹ ਠੋਕਾਂਗੇ ਤੁਹਾਡੇ ਤੇ ਜੇ ਬੋਲੋਗੇ। ਇੱਥੇ ਬੈਠੇ ਤੇ ਬਾਈ ਜੀ ਮੇਰੇ ਤੇ ਕਿਲੋ ਫੀਮ ਪਾ ਸਕਦੇ ਨੇ, ਇੱਥੇ ਬੈਠੇ ਤੇ ਮੇਰੇ ਤੇ ਪਰਚਾ ਪਾ ਸਕਦੇ ਨੇ। ਗੁੰਡਾ ਰਾਜ ਥੋੜੀ ਹੈ ਜਾਂ ਕੋਈ ਅੰਧਾ ਕਾਨੂੰਨ ਥੋੜੀ ਹੈ? ਤੁਸੀਂ ਬੈਠੇ ਤੇ ਤੁਹਾਡੇ ਤੇ ਕਿਲੋ ਫੀਮ ਪਾ ਦੇਣਗੇ? ਮੇਰੇ ਤੇ ਹੁਣ ਮੈਂ ਧਰਨਾ ਲਾਇਆ ਸੀ, ਮੇਰੇ ਤੇ ਪਰਚਾ ਕਿਹੜਾ ਬਣਦਾ ਸੀ ਟ੍ਰੈਫਿਕ ਜਾਮ ਦਾ? ਇਹੀ ਬਣਦਾ ਸੀ 153AA ਮੇਰੇ ਤੇ ਕਿਉਂ ਲਾਤੀ? ਬਿਨਾ ਜਾਂਚ ਪੜਤਾਲ ਤੋਂ ਫੇਕ ਹੀ ਲਾਈਆਂ ਨੇ, ਉਹੀ ਮੈਂ ਗੱਲ ਕਰਦਾ ਨਾ। 153A ਮੇਰੇ ਤੇ ਕਿਉਂ ਲਾਈ? 153AA ਵੀ ਲਾਤੀ, ਦੰਗਾ ਫਸਾਦ ਕਦੋਂ ਹੋ ਗਿਆ? ਫਿਰ ਤੁਹਾਡੇ ਵੱਲੋਂ ਕੋਰਟ ਦਾ ਦਰਵਾਜ਼ਾ ਨਹੀਂ ਖਟਖਟਾਇਆ ਗਿਆ? ਫਿਰ ਉੱਤੋਂ ਧਮਕੀਆਂ ਨੇ। ਡਰਦੇ ਹੋ ਤੁਸੀਂ ਕੋਈ ਕੋਈ ਕਾਣ ਹੈਗੀ ਹੈ ਤੁਹਾਡੇ 'ਚ ਜਿਹੜਾ ਤੁਸੀਂ ਸਰਕਾਰ ਦੀ ਜਾਂ ਪੁਲਿਸ ਦੀ? ਮੈਂ ਇਕੱਲਾ ਬੰਦਾ ਸਰਕਾਰ ਨਾਲ ਕਿਵੇਂ ਲੜ ਲੂੰਗਾ? ਜੇ ਤੁਸੀਂ ਸੱਚੇ ਹੋ, ਤੁਸੀਂ ਕੋਈ 2 ਨੰਬਰ ਦਾ ਕੰਮ ਨਹੀਂ ਕਰਦੇ, ਤੁਹਾਨੂੰ ਕੋਈ ਡਰ ਨਹੀਂ, ਫਿਰ ਤੁਸੀਂ ਲੜ ਨਹੀਂ ਸਕਦੇ, ਕੋਰਟ ਦਾ ਦਰਵਾਜ਼ਾ ਨਹੀਂ ਖਟਖਟਾ ਸਕਦੇ? ਕਾਰਨ ਕੀ ਆ ਵੀਰ ਜੀ? ਉੱਥੇ ਗੱਲ ਸੁਣੋ, ਮੈਂ ਨਾ ਹੁਣ ਜਦੋਂ ਜੇਲ੍ਹ 'ਚ ਗਿਆ, ਉੱਥੇ ਮੈਨੂੰ ਡਿਪਟੀ ਸੁਪਰਡੈਂਟ ਮਿਲੇ ਜੀ, ਉਹ ਕਹਿੰਦੇ ਬਾਬਾ ਜੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਤੁਸੀਂ ਸੱਚ ਬੋਲਦੇ ਹੋ, ਪਰ ਤੁਹਾਡਾ ਸੱਚ ਜਿਹੜਾ ਤੁਸੀਂ ਬੋਲਦੇ ਹੋ ਸਰਕਾਰ ਸੁਣਨਾ ਹੀ ਨਹੀਂ ਚਾਹੁੰਦੀ, ਇਸ ਕਰਕੇ ਤੁਸੀਂ ਚੁੱਪ ਰਹੋ। ਜਦੋਂ ਮੈਂ ਹੁਣ ਚੁੱਪ ਹਾਂ, ਜੇ ਮੇਰੇ ਵਾਹਿਗੁਰੂ ਨੇ ਮੈਨੂੰ ਪਾਵਰ ਬਖਸ਼ੀ ਤਾਂ ਦਿਖਾਵਾਂਗੇ ਵੀ ਰਾਜ ਕਿਵੇਂ ਕਰੀਦਾ ਜੀ। ਆਉਣ ਵਾਲੇ ਸਮੇਂ 'ਚ ਅਸੀਂ ਵੀ ਸੰਗਰੂਰ ਦੇ ਵਿੱਚ, ਆ ਸਾਡੇ ਸਾਰੇ ਭਰਾ ਨੇ ਆਪਣੇ ਜੀ ਬਿਲਕੁਲ, ਤੇ ਕੋਈ ਸੰਗਰੂਰ 'ਚ ਖੜਾਂਗੇ, ਵਾਹਿਗੁਰੂ ਕਿਰਪਾ ਕਰੇ ਭਗਵੰਤ ਮਾਨ ਦੇ ਵਿਰੁੱਧ ਖੜਾਂਗੇ, ਆਜ਼ਾਦ ਖੜਾਂਗੇ, ਤੇ ਉਹ ਜਿੱਤ ਹਾਰ ਪਰਮਾਤਮਾ ਦੇ। ਲੱਗਦਾ ਕਿ ਜੇਕਰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਲੜਦੇ ਹੋ ਜਾਂ ਆਜ਼ਾਦ ਖੜਦੇ ਹੋ, ਕੋਈ ਸੰਗਰੂਰ ਦੇ ਜਾਂ ਧੂਰੀ ਦੇ ਲੋਕ ਤੁਹਾਡਾ ਸਾਥ ਦੇਣਗੇ? ਦੇਖੋ ਪਰਮੇਸ਼ਰ ਜਾਣਦਾ ਜੀ, ਅਕਾਲ ਪੁਰਖ ਪਰਮਾਤਮਾ ਸੀ ਤਾਂ ਸੇਵਾ ਕੀਤੀ ਆ ਜੀ, ਠੀਕ ਆ,
ਤੇ ਇੰਨਾ ਕੁ ਤਾਂ ਕਹਿ ਸਕਦੇ ਹਾਂ ਭਗਵੰਤ ਨਾਲ ਭਗਵੰਤ ਮਾਨ ਨਾਲ ਦੋ ਗੁਣ ਵੱਧ ਹੀ ਹੋਣਗੇ ਆਪਾਂ ਇਹ ਵੀ ਨਹੀਂ ਕਹਿੰਦੇ ਵੀ ਆਪਾਂ ਆਪਣੇ ਜੋਗਣ ਨਹੀਂ ਹੋ ਸਕਦਾ ਤੁਸੀਂ ਆਪਣਾ ਕੰਪੈਰੀਜ਼ਨ ਕਰਦੇ ਹੋ ਭਗਵੰਤ ਮਾਨ ਨਾਲ ਨਹੀਂ ਕੰਪੈਰੀਜ਼ਨ ਉਹ ਸੀਐਮ ਆ ਮੈਂ ਆਮ ਬੰਦਾ ਜੀ ਠੀਕ ਆ ਉਹ ਤਾਂ ਹੁਣ ਆਮ ਬੰਦਾ ਤਾਂ ਰਿਹਾ ਨਹੀਂ ਉਹ ਤਾਂ ਸੀਐਮ ਬਣ ਗਿਆ ਜੀ ਬਿਲਕੁਲ ਅਸੀਂ ਆਮ ਬੰਦੇ ਆ ਕੰਪੈਰੀਜ਼ਨ ਹੁਣ ਕੀ ਕਰ ਸਕਦੇ ਆ ਭਾਈ ਉਹ ਸ਼ਰਾਬ ਨਾਲ ਡੱਕਿਆ ਰਹਿੰਦਾ ਮੈਂ ਮਾੜੀ ਜੀ ਫੀਮ ਖਾਂਦਾ ਸੀ ਮੈਨੂੰ ਅਮਲੀ ਕਹਿਣ ਲੱਗ ਗਏ ਉਹਨੂੰ ਕੁਛ ਨਹੀਂ ਕਹਿੰਦੇ ਬਾਬਾ ਜੀ ਤੁਹਾਡਾ ਫੀਮ ਦਾ ਬੜਾ ਚੱਲਦਾ ਤੁਹਾਡੇ ਵੱਲੋਂ ਬੜਾ ਖੁੱਲ ਕੇ ਕਿਹਾ ਜਾਂਦਾ ਕਿ ਮੈਂ ਫੀਮ ਖਾਣਾ ਮੈਂ ਫੀਮ ਖਾਣਾ ਕੋਈ ਚੰਗੀ ਗੱਲ ਹੈ ਨੌਜਵਾਨਾਂ ਨੂੰ ਕੀ ਸੁਨੇਹਾ ਜਾਂਦਾ ਮੈਂ ਤੁਹਾਨੂੰ ਜਿਹੜੇ ਤੁਹਾਨੂੰ ਫੋਲੋ ਕਰਦੇ ਹੁੰਦੇ ਸੋਸ਼ਲ ਮੀਡੀਆ ਤੇ ਜਾਂ ਉਹ ਜੋ ਤੁਹਾਨੂੰ ਫੋਲੋ ਕਰਦੇ ਹੁੰਦੇ ਉਹਨਾਂ ਨੂੰ ਕੀ ਸੁਨੇਹਾ ਜਾਂਦਾ ਜਾਂ ਤੁਸੀਂ ਕਹਿੰਦੇ ਹੋਗੇ ਮੈਂ ਉਹੀ ਗੱਲ ਤੁਹਾਨੂੰ ਦੱਸਦਾ ਜੀ ਮੈਂ ਫੀਮ ਖਾ ਕੇ ਕਾਲਜਾਂ ਮੂਹਰੇ ਗੇੜੇ ਨਹੀਂ ਮਾਰੇ ਸੀ ਮੈਂ ਫੀਮ ਖਾ ਕੇ ਲੋਕ ਆਪਦੀ ਤੁਸੀਂ ਬਾਈ ਜੀ ਆਪਦੀ ਲੈਟਰਿੰਗ ਚੱਕ ਕੇ ਛੱਡ ਸਕਦੇ ਹੋ ਨਹੀਂ ਛੱਡ ਸਕਦੇ ਨਾ ਅਸੀਂ ਕਿਸੇ ਦੀ ਛੱਡਦੇ ਹਾਂ ਉਹ ਫੀਮ ਖਾ ਕੇ ਦਿੱਤੀ ਜਾਂਦੀ ਆ ਜੀ ਦੂਸਰੀ ਗੱਲ 20 ਲੱਖ ਰੁਪਿਆ ਨਾਮ ਹੈ ਮੇਰੇ ਖੂਨ ਦੇ ਵਿੱਚੋਂ ਜੇ ਕੋਈ ਫੀਮ ਕੱਢ ਦੇ ਹੁਣ ਤੁਸੀਂ ਚੈਲੰਜ ਮੰਨ ਕੇ ਹਟੇ ਮੈਂ ਫੀਮ ਖਾਂਦਾ ਸੀ ਮੈਂ ਖਾਂਦਾ ਸੀ ਫਿਰ ਉਹੀ ਕਹਿਣਾ ਹੁਣ ਛੱਡਤੀ ਛੱਡੀ ਆ ਕਿਉਂ ਛੱਡਤੀ ਮੇਰੀ ਮਰਜ਼ੀ ਮੇਰੇ ਬਸ ਆ ਮੈਂ ਛੱਡ ਵੀ ਸਕਦਾ ਖਾ ਵੀ ਸਕਦਾ ਟੈਸਟ ਕਰੋ ਖਾਂਦਾ ਕੌਣ ਨਹੀਂ ਹੈ ਦੱਸੋ ਦੱਸਿਆ ਹੀ ਹੈ ਮੈਂ ਜੀ ਗੁਰਪ੍ਰੀਤ ਮਿੰਟੋ ਨਹੀਂ ਖਾਂਦਾ ਉਹ ਸੰਸਥਾ ਵਾਲੇ ਜਿਹੜੇ ਦੂਏ ਨੇ ਉਹ ਨਹੀਂ ਖਾਂਦੇ ਜੀ ਬਾਬੇ ਨਹੀਂ ਖਾਂਦੇ ਲੀਡਰ ਨਹੀਂ ਖਾਂਦੇ ਸਭ ਸਾਲੇ ਲੁਕੋ ਕੇ ਖਾਂਦੇ ਆ ਕੱਲਾ ਖੇੜੀ ਵਾਲਾ ਹੀ ਆ ਜਿਹੜਾ ਜੱਗਰ ਹੋ ਕੇ ਖਾਂਦਾ ਸੀ ਜੀ ਪਰ ਦੂਸਰੀ ਕੋਈ ਮਾਣ ਵਾਲੀ ਗੱਲ ਨਹੀਂ ਕੀ ਮਾਣ ਵਾਲੀ ਬਾਬਾ ਜੀ ਮੇਰੀ ਗੱਲ ਸੁਣੋ ਮੇਰੀ ਤਾਂ ਸੁਣੋ ਮੇਰੀ ਗੱਲ ਮਾਣ ਵਾਲੀ ਗੱਲ ਕਿਉਂ ਨਹੀਂ ਸੁਣੋ ਪਰ ਇਹ ਕੋਈ ਮਾਣ ਵਾਲੀ ਗੱਲ ਨਹੀਂ ਵੀ ਮੈਂ ਟੀਮ ਖਾਂਦਾ ਮੈਂ ਨਹੀਂ ਗੱਲ ਸੁਣੋ ਯੂਥ ਨੂੰ ਕੀ ਸੁਨੇਹਾ ਮੈਂ ਜੂਠ ਦੀ ਗੱਲ ਦੇਖਦੀ ਯੂਥ ਜਿਹੜਾ ਚਿੱਟਾ ਪੀ ਰਿਹਾ ਤੁਸੀਂ ਕਹਿੰਦੇ ਲੋਕਾਂ ਦਾ ਕੋਈ ਉਪਰਾਲਾ ਕੀਤਾ ਤੁਹਾਨੂੰ ਕਦੀ ਰੋਕਣ ਦਾ ਉਪਰਾਲਾ ਹੀ ਖਸ ਕਰਦੇ ਖੇਤੀ ਆ ਖੇਤੀ ਕਰਨ ਨਾਲ ਤਾਂ ਉਲਟਾ ਵੱਧ ਜੂ ਕੰਮ ਨਹੀਂ ਵੀਰ ਜੀ ਜਿਹੜੀ ਪੋਸਟ ਆ ਐਨਡੀਪੀਸੀ ਐਕਟ ਚ ਆਉਂਦੀ ਹੈ ਨਹੀਂ ਉਹ ਰਾਜਸਥਾਨ ਦੇ ਬਾਰਡਰ ਤੇ ਅਸੀਂ ਪੋਸਟ ਵੀ ਖਾ ਸਕਦੇ ਹਾਂ ਜੀ ਅਸੀਂ ਫੀਮ ਵੀ ਖਾ ਸਕਦੇ ਹਾਂ ਇਹ ਗੱਲ ਉੱਥੇ ਫਿਰ ਇੱਧਰ ਆ ਕੇ ਭੈਣ ਤੋਂ ਜ਼ਹਿਰ ਬਣ ਜਾਂਦੀ ਆ ਪੰਜਾਬ ਪਹਿਲਾਂ ਹੀ ਬਦਨਾਮ ਹੈ ਉੜਤਾ ਪੰਜਾਬ ਵਰਗੀਆਂ ਫਿਲਮਾਂ ਆ ਗਈਆਂ ਪੰਜਾਬ ਦੇ ਤਾਂ ਪਹਿਲਾਂ ਹੀ ਬਦਨਾਮ ਹੈ ਨਸ਼ਿਆ ਕਰਕੇ ਜੇ ਪੰਜਾਬ ਦੇ ਵਿੱਚ ਅਜਿਹੇ ਨਸ਼ੇ ਦੀ ਖੇਤੀ ਹੋਣ ਲੱਗ ਜੇਗੀ ਪਰ ਕਿਹੜਾ ਨਸ਼ਾ ਕਿਹੜਾ ਤੁਹਾਨੂੰ ਲੱਗਦਾ ਬੰਦਾ ਜਿਹੜਾ ਫੀਮ ਆ ਨਸ਼ਾ ਉਹ ਪੋਸਟ ਨਹੀਂ ਖਾਏਗਾ ਉਹ ਨਸ਼ਾ ਹੀ ਨਹੀਂ ਹੈ ਫੀਮ ਪੋਸਟ ਭੰਗ ਨਸ਼ਾ ਹੀ ਨਹੀਂ ਹੈ ਦੋ ਤਰ੍ਹਾਂ ਦੇ ਇੱਕ ਗੌਡਮੇਡ ਇੱਕ ਮੈਨਮੇਡ ਜੀ ਧਿਆਨ ਰੱਖਿਓ ਜਿਹੜਾ ਗੌਡਮੇਡ ਨਸ਼ਾ ਹੈ ਜੀ ਉਹ ਭੰਗ ਦਾ ਬੂਟਾ ਤੇ ਖਸਖਸ ਦਾ ਬੂਟਾ ਇਹਨੂੰ ਬੰਦੇ ਨੇ ਤਾਂ ਨਹੀਂ ਪੈਦਾ ਕਰਿਆ ਰੱਬ ਨੇ ਪੈਦਾ ਕਰਿਆ ਜੀ ਇਹ ਜੜੀ ਬੂਟੀ ਦੇ ਤੌਰ ਤੇ ਆ ਉਹ ਬੂਟੇ ਨੂੰ ਫਲ ਲੱਗਦਾ ਜਿਹਨੂੰ ਆਪਾਂ ਡੋਡਾ ਕਹਿੰਦੇ ਆ ਉਹ ਚ 12 ਤਰ੍ਹਾਂ ਦਾ ਤੱਤ ਹੈ ਜੀ ਉਹਨੂੰ ਆਪਾਂ ਖਾਂਦੇ ਆ ਆਪਾਂ ਨੂੰ ਸਹਿਜ ਚ ਰੱਖਦਾ ਆਪਾਂ ਭੈਣ ਜੀ ਭੂਆ ਜੀ ਚਾਚੀ ਜੀ ਮਾਮੀ ਜੀ ਤਾਈ ਜੀ ਬੋਲਦੇ ਹਰੇਕ ਨੂੰ ਜੇ ਸ਼ਰਾਬ ਪੀਤੀ ਹੋਵੇ ਰੱਜ ਕੇ ਬੰਦਾ ਇਹ ਨੀ ਪਤਾ ਵੀ ਕਿਹਦਾ ਹੱਥ ਫੜ ਲੇ ਕੁੱਟ ਖਾ ਲੇ ਅੱਜ ਤੱਕ ਇੱਕ ਵੀ ਕੇਸ ਹੋਇਆ ਮੈਨੂੰ ਦਿਖਾ ਦਿਓ ਕਦੇ ਭੁੱਕੀ ਖਾਣ ਵਾਲੇ ਨੇ ਕਿਸੇ ਦੀ ਕੁੜੀ ਛੇੜੀ ਹੋਵੇ ਜਾਂ ਰੇਪ ਕਰਿਆ ਹੋਵੇ ਜਾਂ ਭੁੱਕੀ ਖਾਣ ਵਾਲੇ ਨੇ ਕੋਈ ਮਾੜਾ ਕੰਮ ਕਰਿਆ ਹੋਵੇ ਇਹ ਜਿਹੜਾ ਗੌਡਮੇਡ ਨਸ਼ਾ ਇਹ ਬੰਦੇ ਨੂੰ ਪੋਜ਼ਿਟਿਵ ਰੱਖਦਾ ਸ਼ਰਾਬ ਚਿੱਟਾ ਸਮੈਕ ਟੀਕੇ ਗੋਲੀਆਂ ਗੱਪੇ ਇਹ ਸਾਰੇ ਨਸ਼ੇ ਨਸ਼ੇ ਚੰਤਰ ਆ ਨਿਹੰਗ ਸਿੰਘ ਰਗੜਾ ਲਾਉਂਦੇ ਨੇ ਵਿੱਚ ਸੁੱਖਾ ਪਾਉਂਦੇ ਨੇ ਥੋੜਾ ਜਿਹਾ ਸੁੱਖਾ ਪਾਉਂਦੇ ਨੇ ਕਦੇ ਨਿਹੰਗ ਸਿੰਘ ਹਸਪਤਾਲ ਚ ਗਿਆ ਦੇਖਿਆ ਚਿਹਰੇ ਦੇਖੇ ਨੇ ਇਹਨਾਂ ਨੇ ਦਗ ਦਗ ਕਰਦੇ ਨੇ 40-40 ਕਿਲੋ ਦੀਆਂ ਰਫਲਾਂ ਚੱਕਦੇ ਨੇ ਕਿਉਂ ਚੱਕਦੇ ਨੇ ਨਿਹੰਗ ਸਿੰਘ ਕਦੇ ਵੀ ਦੱਸੋ ਡਾਕਟਰ ਦੇ ਗਿਆ ਹੋਵੇ ਕਿਉਂ ਕਿਉਂਕਿ ਉਹਨਾਂ ਨੂੰ ਤਰੀਕਾ ਹੈ ਨਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੈ ਵੀ ਬਾਹਲੇ ਸੂਫੀਆਂ ਤੇ ਸੂਮਾਂ ਨੂੰ ਮੈਂ ਪੰਥ ਚ ਨਹੀਂ ਰੱਖਣਾ ਫਿਰ ਤੁਸੀਂ ਉਹਨਾਂ ਦੇ ਦਿਖਾਏ ਮਾਰਗ ਤੇ ਚੱਲਣ ਨੂੰ ਤਿਆਰ ਹਾਂ ਮੈਂ ਇਹ ਕਹਿਣਾ ਵੀ ਤੁਸੀਂ ਛੱਡੀ ਕਿਉਂ ਜੇ ਚੰਗੀ ਸੀਗੀ ਫਿਰ ਛੱਡੀ ਮੈਂ ਛੱਡੀ ਤਾਂ ਵੀ ਹੋ ਸਕਦਾ ਜੇਲ੍ਹ ਫੇਰ ਜਾਣਾ ਪਵੇ ਆਹ ਕਾਰਨ ਕਰਕੇ ਛੱਡੀ ਆ ਫਿਰ ਜੇਲ੍ਹ 'ਚ ਤੰਗੀ ਹੁੰਦੀ ਆ ਜੇਲ੍ਹ 'ਚ ਮਿਲਦਾ ਨਹੀਂ ਨਸ਼ਾ ਨਹੀਂ ਜੇਲ੍ਹ 'ਚ ਫੀਮ ਨਹੀਂ ਮਿਲਦੀ ਫਿਰ ਕੋਈ ਨਸ਼ਾ ਨਹੀਂ ਮਿਲਦਾ ਜੇਲ੍ਹ 'ਚ ਮੈਂ ਜੇਲ੍ਹ 'ਚ ਐਂ ਕੱਟ ਕੇ ਆਇਆ ਪਰ ਵੀਰ ਜੀ ਮੇਰੀ ਖੁਦ ਘਰ ਵਾਲੀ ਮੇਰੀ ਮਾਤਾ ਰਾਤ ਨੂੰ 12 ਵਜੇ ਜੀ ਮੈਂ ਮਰ ਰਹੀ ਹਾਂ ਜੇ ਪੁੱਤ ਫੀਮ ਹੈਗੀ ਥੋੜ੍ਹੀ ਜਿਹੀ ਦੇ ਦੇ ਦੇਖ ਲਓ ਫਿਰ ਮੇਰੀ ਘਰ ਵਾਲੀ ਮੈਂ ਲੈਬ ਕਰਾ ਦੂੰ ਬਗ ਚੱਲੂ ਸਵੇਰੇ ਜੀ ਮੈਂ ਫੀਮ ਦਿੱਤੀ ਉਹ ਠੀਕ ਹੋ ਗਈ ਮੇਰੀ ਮਾਂ ਨੂੰ 1 ਮਹੀਨੇ ਬਾਅਦ ਦਿੱਤੀ ਉਹ ਠੀਕ ਹੋ ਗਈ 12 ਵਜੇ ਮਰ ਰਹੀ ਸੀ ਬਾਹਰ ਉੱਠ ਕੇ ਭੱਜ ਲਈ ਸੀ ਉਹ ਜੀ ਇੱਕ ਹੋਰ ਸੁਣੋ ਬਾਈ ਜੀ ਅਟੈਕ ਆ ਗਿਆ ਹਾਰਟ ਅਟੈਕ ਕਿਸੇ ਜੀ ਨਾਲ ਦੀ ਨਾਲ ਉਹਨੂੰ ਫੀਮ ਘੋਲ ਕੇ ਅੰਦਰ ਪਾ ਦਿਓ ਜੀ ਹਾਰਟ ਅਟੈਕ ਰੁਕ ਜੂਗਾ ਤੁਹਾਨੂੰ 6-7 ਘੰਟੇ ਦਾ ਟਾਈਮ ਮਿਲ ਜੂਗਾ ਜਦ ਨੂੰ ਬੰਦਾ ਹਸਪਤਾਲ ਉਹ ਤਾਂ ਦਵਾਈਆਂ 'ਚ ਵੀ ਦੇਖੋ ਵਰਤੀ ਜਾਂਦੀ ਹੈ ਉਹੀ ਗੱਲ ਇਹ ਮੈਂ ਉਹੀ ਚੀਜ਼ ਕਹਿਣਾ ਦੇਖੋ ਕੋਈ ਬੰਦਾ ਬਿਲਡਿੰਗ ਤੇ ਚੜ ਗਿਆ ਜੀ ਪੌੜੀ ਤੇ ਚੜਦਾ ਚੜਦਾ ਚਿੱਟਾ ਪੀਣ ਲੱਗ ਗਿਆ ਉੱਤੇ ਚੜ ਗਿਆ ਜੀ ਉਹ ਹੁਣ 4th ਮੰਜ਼ਲ ਤੇ ਖੜਾ ਉਹਨੂੰ ਆਪਾਂ ਕਹੀਏ ਵੀ ਚਿੱਟਾ ਛੱਡ ਦੇ ਛਾਲ ਮਾਰ ਉਹ ਕਹਿੰਦਾ ਮੈਂ ਮਰ ਜੂੰਗਾ ਪਰ ਜੇ ਉਹਨੂੰ ਆਪਾਂ ਫੜ ਕੇ ਪੌੜੀ ਪੌੜੀ ਥੱਲੇ ਲਿਆਈ ਉੱਤਰ ਜੂਗਾ ਨਾ ਜੀ ਇਸੇ ਤਰ੍ਹਾਂ ਚਿੱਟੇ ਵਾਲੇ ਨੂੰ ਪਹਿਲਾਂ ਫੀਮ ਤੇ ਲਿਆਓ ਜੀ ਫਿਰ ਪੋਸਟ ਤੇ ਲਿਆਓ ਬੜਾ ਦੋ ਬਾਬਾ ਖੇੜੀ ਵਾਲੇ ਇੱਕ ਡੀ ਐਡਿਕਸ਼ਨ ਸੈਂਟਰ ਹੀ ਕਿਉਂ ਨਹੀਂ ਖੋਲ ਲੈਂਦੇ ਪਹਿਲੇ ਵੀ ਤੁਹਾਡੇ ਵੱਲੋਂ ਆਸ਼ਰਮ ਚਲਾਇਆ ਜਾ ਰਿਹਾ ਬੜੀ ਚਰਚਾ ਨੇ ਉਹਦੀਆਂ ਪੰਜਾਬ 'ਚ ਇੱਕ ਡੀ ਐਡਿਕਸ਼ਨ ਸੈਂਟਰ ਵੀ ਜੇ ਤੁਹਾਨੂੰ ਨਹੀਂ ਸਮਝ ਆਇਆ ਵੀ ਚਿੱਟੇ ਵਾਲੇ ਨੂੰ ਫੀਮ ਨਾਲ ਕਿਵੇਂ ਮੈਂ 15 ਬੰਦਿਆਂ ਨੇ ਚਿੱਟਾ ਛੜਾਇਆ ਕਿਵੇਂ ਛੜਾਇਆ ਫੀਮ ਦੇ ਨਾਲ ਮੈਂ ਤੁਹਾਨੂੰ
ਜੀ ਕੌਣ ਚਲਾਉਣਾ ਚਾਹੁੰਦਾ ਹੈ ਕੌਣ ਮਾਫੀਆ ਜੀ ਜਿਹੜਾ ਸਰਕਾਰਾਂ ਨੂੰ ਫੰਡਿੰਗ ਕਰਦੇ ਨੇ ਮਾਫੀਆ ਡਰੱਗ ਮਾਫੀਆ ਜੀ ਕਿਉਂ ਹੁਣ ਤੁਸੀਂ ਮੈਨੂੰ ਦੱਸੋ ਹੁਣ ਪੰਜਾਬ 'ਚ ਫੀਮ ਨਹੀਂ ਮਿਲਦੀ ਸਭ ਨੂੰ ਪੰਜਾਬ 'ਚ ਭੁੱਕੀ ਨਹੀਂ ਮਿਲਦੀ ਮਿਲਦਾ ਕੈਮੀਕਲ ਹੀ ਮਿਲਦੀ ਆ ਜੇ ਇੰਡੀ ਕੇ ਸਰਕਾਰ ਇੰਨਾ ਕੀ ਹੱਲ ਕਰਦੇ ਵੀ ਭਾਈ ਜਿਹੜੇ ਖਾਂਦੇ ਨੇ ਬਿੱਗਾ ਬਿੱਗਾ ਲਾ ਲਓ ਪਰ ਬਿੱਗੇ ਤੋਂ ਵੱਧ ਨਹੀਂ ਨਾ ਸਾਰਾ ਪੰਜਾਬ ਖੁਸ਼ ਥੱਲੇ ਛੱਤ ਗਿਰਦੀ ਹੋਵੇ ਉਦੋਂ ਕੰਧ ਨੀ ਨਿਕਲਦੀ ਉਦੋਂ ਥੰਮੀ ਲੱਗ ਜਾਂਦੀਆਂ ਖਸਖਸ ਦੀ ਖੇਤੀ ਥੰਮੀ ਦਾ ਕੰਮ ਕਰੂ ਡਿੱਗਦੇ ਪੰਜਾਬ ਲਈ ਜੀ ਮੈਂ ਇਹ ਨੀ ਕਹਿੰਦਾ ਵੀ ਤੁਸੀਂ ਜਿਹੜਾ ਬੰਦਾ ਨਸ਼ਾ ਨੀ ਕਰਦਾ ਉਹ ਫੀਮ ਖਾਣ ਲੱਗ ਜਾਓ ਨਾ ਜਿਹੜਾ ਬੰਦਾ ਚਿੱਟਾ ਪੀਂਦਾ ਜਿਹੜਾ ਬੰਦਾ ਸਮੈਕ ਪੀਂਦਾ ਗੋਲੀਆਂ ਖਾਂਦਾ ਉਹਦੇ ਨਾਲੋਂ ਮੈਂ ਕਹਿੰਦਾ ਵੀ ਉਹਦੇ ਨਾਲੋਂ ਤੁਸੀਂ ਫੀਮ ਖਾ ਲਓ ਬਿਲਕੁਲ ਬਾਕੀ ਜਿਹੜੀਆਂ 40 ਹਾਂ ਹਾਂ ਬਾਕੀ ਦੂਸਰੀ ਗੱਲ ਜਿਹੜੀ ਇਹ ਹੈ ਜੀ ਵਾਹਿਗੁਰੂ ਕਿਰਪਾ ਕਰੇ ਅਸੀਂ ਇਹਦੇ ਤੇ ਜ਼ੋਰ ਮਾਰ ਰਹੇ ਹਾਂ ਪੰਚਾਇਤਾਂ ਨੇ ਜਿਹੜੀਆਂ ਉਹ ਮਤੇ ਪਾ ਕੇ ਦੇ ਰਹੀਆਂ ਨੇ ਆਪਾਂ ਨੂੰ ਵੀ ਸਾਰੀਆਂ ਪੰਚਾਇਤਾਂ ਨੇ ਮਤੇ ਪਾ ਕੇ ਗਾਹਾਂ ਮੰਗ ਚੱਕਾਂਗੇ ਲਿਜਾਵਾਂਗੇ ਸਾਰਿਆਂ ਨੂੰ ਤੇ ਲਿਜਾ ਕੇ ਇਹਦੀ ਖਸਖਸ ਦੀ ਖੇਤ ਹੁਣ ਤਾਂ ਭਗਵੰਤ ਮਾਨ ਦਾ ਵੀ ਬਿਆਨ ਆ ਗਿਆ ਵੀ ਹੋਣੀ ਚਾਹੀਦੀ ਆ ਜੀ ਤੇ ਬਾਕੀ ਸਾਰਿਆਂ ਦਾ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਲੱਗਿਆ ਹੋਇਆ ਸਾਡੇ ਜਿਹਦੇ ਵਿੱਚ ਕੌਮੀ ਇਨਸਾਫ਼ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ ਤੁਸੀਂ ਉਸ ਧਰਨੇ ਨੂੰ ਕਿਵੇਂ ਦੇਖਦੇ ਹੋ ਬਿਲਕੁਲ 100% ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ ਅਸੀਂ ਉਹਨਾਂ ਦੇ ਹੱਕ 'ਚ ਸਰਸੇ ਵਾਲਾ ਫੇਰ ਆ ਗਿਆ 40 ਦਿਨ ਪਰੋਲ ਤੇ ਜੀ ਇੱਕ ਬਲਾਤਕਾਰੀ ਦਾ ਠਾ ਆ ਜਾਂਦਾ ਸਾਡੇ ਸਿੰਘ ਨੇ ਜਿਹੜੇ ਜਿਨ੍ਹਾਂ ਦੀ 20-20 ਸਾਲੀ ਉਮਰ ਸਜ਼ਾ ਸੀ 30-30 ਸਾਲ ਕੱਟ ਲਈ ਇਹ ਕਿਹੜਾ ਕਾਨੂੰਨ ਆ ਵੀ ਜਿਹੜੇ ਬੰਦੇ ਨੇ ਸਜ਼ਾ ਹੀ ਕੱਟ ਲਈ ਪੂਰੀ ਉਹਨੂੰ ਕਿਉਂ ਨਹੀਂ ਛੱਡਦੇ ਫਿਰ ਇਹ ਗੱਲ ਗੁਲਾਮੀ ਨਹੀਂ ਇਹ ਗੱਲ ਉਸ ਬਾਰਡਰ ਤੇ ਬੈਠ ਕੇ ਧਰਨਾ ਲਾ ਕੇ ਤੁਹਾਨੂੰ ਲੱਗਦਾ ਰਿਹਾਈ ਹੋ ਜਾਏਗੀ ਦੇਖੋ ਜਿਵੇਂ ਦਿੱਲੀ ਦਾ ਮੋਰਚਾ ਜਿੱਤਿਆ ਤਾਂ ਹੂ ਦਾ ਸੰਘਰਸ਼ ਦਾ ਕਰਨਾ ਪੈਂਦਾ ਜੇ ਇਹ ਮੈਟਰ ਕੋਟਾ ਦੇ ਵਿੱਚ ਹੈ ਕੋਰਟ ਦੇ ਵਿੱਚ ਇੱਕ ਮੈਟਰ ਹੋਵੇ ਕੋਰਟ ਵੀ ਇਹਨਾਂ ਦੇ ਨੇ ਇਹਨਾਂ ਜਿੰਨਾ ਚਿਰ ਇਹਨਾਂ ਨੇ ਡੰਡਾ ਨਹੀਂ ਚੜਦਾ ਉਹਨਾਂ ਚਿਰ ਕੁਝ ਨਹੀਂ ਕਰਦੇ ਡੰਡਾ ਇਹਨਾਂ ਦੇ ਸਾਰੇ ਜੂਠ ਚਾੜੂ ਤੁਸੀਂ ਕਿਵੇਂ ਮੰਨਦੇ ਹੋ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਬੰਦੀ ਸਿੰਘ ਜਿੱਦੇ ਚੱਕਾ ਜਾਮ ਹੋ ਗਿਆ ਸਾਰਾ ਜਿਹੜੇ ਕੁਝ ਅਫਸਰ 84 ਵੇਲੇ ਲੋਕਾਂ ਨੂੰ ਬਚਾਉਣ ਦੇ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਨੇ ਹੁਣ ਤੱਕ ਉਹਨਾਂ ਦੀ ਰਿਹਾਈ ਹੋਈ ਹੁਣ ਤੱਕ ਮੇਰੀ ਗੱਲ ਸੁਣੋ ਮੈਂ ਕਹਿਣਾ ਵੀ ਚਾਹੇ ਕੋਈ ਵੀ ਹੈ ਜਿਹਨੇ ਸਜ਼ਾ ਭੁਗਤ ਲਈ ਜੀ ਉਹਦੀ ਰਿਹਾਈ ਕਰੋ ਜਿਹੜੇ ਬੰਦੇ ਨੂੰ ਕੋਰਟ ਨੇ ਸਜ਼ਾ ਸੁਣਾਤੀ ਜੀ ਜਿੰਨੀ ਉਹਨੇ ਸਜ਼ਾ ਉਹਨੂੰ ਦਿੱਤੀ ਸੀ ਉਹ ਭੁਗਤ ਲਈ ਚਾਹੇ ਉਹ ਦੁਸ਼ਮਣ ਆ ਸਾਡਾ ਉਹਨੂੰ ਬਰੀ ਕਰੋ ਬੰਦੀ ਸਿੰਘਾਂ ਨੂੰ ਨਹੀਂ ਕੱਲਿਆਂ ਨੂੰ ਜੀ ਅਸੀਂ ਦੋਗਲੇ ਨਹੀਂ ਹੈਗੇ ਬਾਕੀ ਮੈਂ 100% ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਹੱਕ 'ਚ ਤੁਹਾਡੇ ਵੱਲੋਂ ਕਦੀ ਕੋਈ ਯਤਨ ਕੀਤਾ ਗਿਆ ਕੋਈ ਇਹੋ ਜਿਹਾ ਪ੍ਰੋਗਰਾਮ ਲਿਖਿਆ ਗਿਆ ਵੀ ਬੰਦੀ ਸਿੰਘਾਂ ਦੀ ਰਿਹਾਈ ਲਈ ਬਾਬਾ ਖੇੜੀ ਵਾਲਿਆਂ ਨੇ ਕੀ ਕੀਤਾ ਦੇਖੋ ਹੁਣ ਪ੍ਰੋਗਰਾਮ ਚੱਲਦੇ ਨੇ ਮੇਰਾ ਕਾਰਨ ਕੀ ਆ ਅਨਾਥ ਆਸ਼ਰਮ ਦੇ ਵਿੱਚ ਮਰੀਜ਼ ਨੇ ਦੂਲੇ ਲੰਗੜੇ ਪਾਹੀ ਜੋ ਮੈਂ ਪੱਕੇ ਤੌਰ ਤੇ ਕਿਤੇ ਜਾ ਨਹੀਂ ਸਕਦਾ ਜੀ ਜਾਂ ਮੈਂ ਕਰੂੰਗਾ ਮੇਰੇ ਭਰਾ ਨੂੰ ਮੈਂ ਉੱਥੇ ਪੱਕਾ ਛੱਡ ਦੂੰ ਜੀ ਤੇ 2-4 NRI ਜ਼ਿੰਮੇਵਾਰੀ ਚੱਕ ਲੈਣ ਰਾਸ਼ਨ ਦੀ ਦਵਾਈਆਂ ਦੀ ਮਟੀਰੀਅਲ ਦੀ ਮੈਂ ਦਿੱਲੀ ਉੱਥੇ ਚੰਡੀਗੜ੍ਹ ਬੈਠਾ ਹੂੰ ਜਿੱਦੇ ਗੋਲੀ ਚੱਲੀ ਖੇੜੀ ਵਾਲਾ ਮੂਹਰੇ ਖੜਾ ਹੂੰ ਬਾਹਰ ਤੁਹਾਡੇ ਨਾਲ ਮਤਲਬ ਡਰਦੇ ਨਹੀਂ ਡਰਤਾ ਨਹੀਂ ਮਰ ਚੁੱਕਾ ਨਾ ਜਿੱਦੇ ਮਰਨਾ ਗੋਲੀ ਨਾਲ ਹੀ ਮਰਨਾ ਜੇ ਮਨ 'ਚ ਕੋਈ ਡਰ ਨਹੀਂ ਹੈਗਾ ਫਿਰ ਐਡਾ ਲਾਮ ਲਸ਼ਕਰ ਕਿਉਂ ਨਾਲ ਰੱਖਦੇ ਹੋ ਇਕੱਲੇ ਘੁੰਮਿਆ ਕਰੋ ਜਿਹੜੇ ਲਾਮ ਲਸ਼ਕਰ ਹੈ ਸਾਡੇ ਭਰਾ ਨੇ ਮੈਨੂੰ ਦੇਖੋ ਥ੍ਰੈਟ ਆ ਬਹੁਤ ਵੱਡੀ ਕਾਹਦੀ ਥ੍ਰੈਟ ਆ ਤੁਹਾਨੂੰ ਥ੍ਰੈਟ ਆ ਕਾਹਦੀ ਥ੍ਰੈਟ ਆ ਪੈਸੇ ਨੂੰ ਲੈ ਕੇ ਫਰੌਤੀ ਦੀ ਮੰਗ ਸੀ ਜਾਂ ਕਿੰਨਾ ਕੁ ਪੈਸਾ ਤੁਹਾਡੇ ਕੋਲ ਸਿੱਧੂ ਉਹੀ ਤਾਂ ਗੱਲ ਤਾਂ ਸੁਣੋ ਉਹ ਤਾਂ ਅਗਲੇ ਨੂੰ ਲੱਗਦਾ ਨਾ ਕਿੰਨਾ ਕੁ ਪੈਸਾ ਸਿੱਧੂ ਮੂਸੇ ਵਾਲੇ ਦੇ ਹੱਕ 'ਚ ਬੋਲਣ ਕਰਕੇ ਜੀ ਉਹਨਾਂ ਵੱਲੋਂ ਥ੍ਰੈਟ ਆ ਉਹ ਪ੍ਰਧਾਨ ਮੰਤਰੀ ਨੂੰ ਚਿੱਠੀ ਕੱਢੀ ਹੋਈ ਆ ਗ੍ਰਹਿ ਮੰਤਰੀ ਨੂੰ ਕੱਢੀ ਹੋਈ ਆ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਕੱਢੀ ਹੋਈ ਆ SSP ਨੂੰ SHO ਨੂੰ ਬੁਲਾ ਲੈਂਦੇ ਨੇ ਬਿਆਨ ਲਿਖ ਲੈਂਦੇ ਨੇ ਵੀਡੀਓ ਪੈਨ ਡਰਾਈਵ 'ਚ ਪਾ ਕੇ ਦੇਤੀ ਤੇ ਨਾ ਸਿਕਿਉਰਿਟੀ ਦਿੰਦੇ ਨੇ ਨਾਲੇ ਲਾਇਸੈਂਸ ਰੋਕਤੇ ਕਿਉਂ ਵੀ ਬਾਬਾ ਜੇ ਮਰਦਾ ਤਾਂ ਮਰ ਜੇ ਨਹੀਂ ਤੁਹਾਨੂੰ ਮਰਵਾ ਕੇ ਸਰਕਾਰ ਨੂੰ ਕੀ ਮਿਲਣਾ ਸਿੱਧੂ ਮੂਸੇ ਵਾਲੇ ਨੂੰ ਮਰਵਾਇਆ ਸਰਕਾਰ ਨੇ ਥੋੜੀ ਮਰਵਾਇਆ ਕੋਈ ਸਰਕਾਰ ਆਪਣੀ ਸੱਤਾ ਦੇ ਵਿੱਚ ਸਰਕਾਰ ਆਪਣੀ ਸੱਤਾ ਦੇ ਵਿੱਚ ਆਪਣੀ ਸਰਕਾਰ ਦੇ ਖਿਲਾਫ ਕੰਮ ਕਰਾਉਂਦੀ ਹੋਈ ਦੱਸੋ ਮੈਨੂੰ ਸਿਕਿਉਰਿਟੀ ਹਟਾ ਕੇ ਜਦੋਂ ਥ੍ਰੈਟਾਂ ਸੀ ਏਡੀਆਂ ਵੱਡੀਆਂ ਸਿਕਿਉਰਿਟੀ ਹਟਾ ਕੇ ਉਹਨੂੰ ਲੀਕ ਕਿਉਂ ਕੀਤਾ ਕਿਉਂਕਿ ਪੰਜਾਬ ਮਾਨ ਸਰਕਾਰ ਵੱਲੋਂ ਪਹਿਲੇ ਦਿਨ ਤੋਂ VIP ਕਲਚਰ ਘਟਾਉਣ ਦੀ ਗੱਲ ਹੋ ਰਹੀ ਸੀ VIP ਕਲਚਰ ਆਪਦੇ ਤੇ ਭਗਵੰਤ ਮਾਨ ਆਪਦੇ ਤੇ ਘਟਾਵੇ ਮੈਨੂੰ ਦੱਸੋ ਚਲੋ ਮੈਂ ਕਿਸੇ ਦਾ ਹਮਾਇਤੀ ਨਹੀਂ ਪਰ ਮੈਂ ਇੱਕ ਗੱਲ ਕਰਦਾ ਇਹ ਕਹਿੰਦੇ ਤੇ ਹਰਸਿਮਰਤ ਕੋਲੇ ਇੰਨਾ ਸੋਹਣਾ ਸਿਕਿਉਰਿਟੀ ਹਰਸਿਮਰਤ ਕੌਰ MP ਰਹੀ ਆ ਬਾਦਲ ਬਿਲਕੁਲ ਸੁਖਵੀਰ ਸਿੰਘ ਬਾਦਲ MP ਰਿਹਾ ਪ੍ਰਕਾਸ਼ ਸਿੰਘ ਬਾਦਲ CMC ਮਜੀਠੀਆ MLA ਉਹਨਾਂ ਦੀ ਘਰ ਵਾਲੀ ਆ ਇਹ ਤਾਂ ਇਹਨਾਂ ਕੋਲੇ ਗਨਮੈਨ ਸੀ ਭਗਵੰਤ ਮਾਨ ਦੇ ਸਤਿਕਾਰਯੋਗ ਭੈਣ ਜੀ ਮੁੜ ਕੇ ਪੇਕੇ ਨਹੀਂ ਗਏ ਜੀ ਆਪਣੇ ਸਹੁਰੇ ਨਹੀਂ ਗਏ ਪੇਕੇ ਬੈਠੇ ਨੇ ਉਹਦੇ ਨੇ ਅੱਧਾ ਅੱਧਾ ਕਿਲੋ ਸੋਨਾ ਪਾਇਆ ਹੁੰਦਾ ਤੇ ਦੂਸਰੀ ਗੱਲ
ਆਪਣਾ ਉਹਨਾਂ ਕੋਲੇ ਗਨਮੈਨ ਕਿਸ ਚੀਜ਼ ਨੇ ਐਮਐਲਏ ਨੇ ਸੀਐਮ ਵਾਈ ਫੋਨ ਦਾ ਪ੍ਰੋਟੋਕੋਲ ਹੁੰਦਾ ਸੀਐਮ ਵਾਈ ਬਾਬਾ ਜੀ ਫਿਰ ਮਾਤਾ ਵੀ ਭੈਣ ਸੀਐਮ ਸਿਸਟਮ ਵਾਲ ਚੋ ਜਿਹੜੇ ਵੀ ਲੋਕ ਹੋਣਗੇ ਫਿਰ ਪਰਿਵਾਰ ਵਾਲੇ ਕਹਿੰਦੇ ਸੀ ਤਾਂ ਪ੍ਰੋਟੋਕੋਲ ਦੇ ਅਕੋਰਡਿੰਗ ਚੱਲਦੇ ਆ ਪ੍ਰੋਟੋਕੋਲ ਕਹਿੰਦਾ ਇਹੀ ਤਾਂ ਭਗਵੰਤ ਮਾਨ ਕਹਿੰਦਾ ਸੀਗਾ ਵੀ ਇਹ ਉਹ ਆ ਸਵਾਰਥ ਆ ਵੀ ਇਹ ਸੱਚੋਂ ਪਰਿਵਾਰਵਾਦ ਹੈ ਪਰਿਵਾਰਵਾਦ ਤਾਂ ਹੁਣ ਮਾਤਾ ਨਾਲ ਵੀ 200 ਗਨਮੈਨ ਭੈਣ ਨਾਲ ਵੀ 200 ਗਨਮੈਨ ਘਰ ਵਾਲੀ ਨਾਲ ਵੀ 200 ਗਨਮੈਨ ਸਾਡੇ ਸਾਰੇ ਖੋਲੇ चार गनमैन एक गड्डी देती मेनू जी थ्रेट ओरिजिनल सी जो सरकार बदली इन्होंने वापस ले ली ਨਹੀਂ ਪਰ ਥ੍ਰੈਟ ਖਤਮ ਹੋ ਗਈ ਤੁਹਾਨੂੰ ਮਤਲਬ ਥ੍ਰੈਟ ਕਿਉਂ ਖਤਮ ਹੋ ਜਾਊਗਾ ਤੁਸੀਂ ਅਸੈਸਮੈਂਟ ਤੋਂ ਕਿਵੇਂ ਸਰਕਾਰ ਮੈਂ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦਾ ਜਾਂ ਸਰਕਾਰ ਦੇ ਖਿਲਾਫ ਬੋਲਦਾ ਸਰਕਾਰ ਨੂੰ ਐਂ ਵੀ ਜੇ ਇਹਨੂੰ ਮਾਰਦਾ ਕੋਈ ਮਾਰ ਦੇਵੇ ਚੰਗੀ ਗੱਲ ਸਰਕਾਰ ਆਪਣੇ ਰਾਜ ਚ ਮਰਵਾ ਕੇ ਖੁਸ਼ ਹੈ ਆਪਣੇ ਪੰਜਾਬ ਦਾ ਬੰਦਾ ਪੰਜਾਬ ਦਾ ਵਾਸੀ ਜਿਹੜਾ ਪੰਜਾਬ ਲਈ 50-50 ਲੋਕਾਂ ਨੂੰ ਆਸ਼ਰਮ ਦੇ ਵਿੱਚ ਰੱਖ ਰਹੇ ਆ ਉਹਨਾਂ ਦੀ ਦੇਖਭਾਲ ਕਰ ਰਹੇ ਆ ਜਿਹੜੇ ਬੰਦੇ ਨੂੰ ਜਿੱਦੇ ਮੈਨੂੰ ਧਰਨੇ ਤੋਂ ਚੱਕਿਆ ਉਹਦੇ ਆਰਡਰ ਕਿਹਦੇ ਤੇ ਇਹਨਾਂ ਦੀ ਤੇ ਜੀ ਉੱਪਰਲਿਆਂ ਦੇ ਆਈ ਜੀ ਨੂੰ ਫੋਨ ਕਰਿਆ ਸੀ ਨਾ ਉਹਦੇ ਆਈ ਜੀ ਕਹਿੰਦਾ ਬਾਲਾ ਉੱਪਰ ਆਉਂਦਾ ਸੀ ਹਮ ਤੋਂ ਕੀ ਗੁਨਾਹ ਕਰਤਾ ਜੀ ਮੈਂ ਇੱਕ ਧਰਨੇ ਤੇ ਬੈਠਾ ਸੀ ਕੋਈ ਭੰਨ ਤੋੜ ਨਹੀਂ ਆਰਾਮ ਨਾਲ ਬੈਠਾ ਸੀ ਇਸ ਮੰਗ ਨੂੰ ਲੈ ਕੇ ਤੁਸੀਂ ਧਰਨੇ ਤੇ ਬੈਠੇ ਸੀ ਹਾਈ ਕੋਰਟ ਦਾ ਤੁਸੀਂ ਮੈਨੂੰ ਇੱਕ ਗੱਲ ਹੋਰ ਦੱਸੋ ਜੀ ਕਿਸੇ ਬੰਦੇ ਤੇ ਐਸਸੀ ਐਕਟ ਲੱਗਿਆ ਹੋਵੇ ਐਸਸੀ ਐਕਟ 'ਚ ਤੁਰੰਤ ਗ੍ਰਿਫਤਾਰੀ ਆ ਅਸਲੇ ਦਾ ਲਾਇਸੈਂਸ ਕੈਂਸਲ ਆ ਜੀ ਜਿਹੜੇ ਬੰਦੇ ਤੇ ਐਸਸੀ ਐਕਟ ਲੱਗਿਆ ਸੀ ਉਹਨਾਂ ਤੋਂ ਪੁਲਿਸ 15 ਲੱਖ ਰੁਪਇਆ ਖਾ ਗਈ ਜੀ ਉਹਨਾਂ ਨੂੰ ਚੱਕ ਨਹੀਂ ਸੀ ਰਹੀ ਹਾਈ ਕੋਰਟ ਸੈਸ਼ਨ ਤੋਂ ਜਗਾਨ ਤਾਂ ਰੱਦ ਹੋਈ ਉਹਨਾਂ ਦੀ ਜੀ ਲੋਅਰ 'ਚ ਰੱਦ ਹੋਈ ਹਾਈ ਕੋਰਟ ਤੋਂ ਰੱਦ ਹੋ ਕੇ ਸਰੈਂਡਰ ਦਾ ਹੁਕਮ ਕਰਿਆ ਉਹਨਾਂ ਨੂੰ ਚੱਕ ਨਹੀਂ ਸੀ ਰਹੇ ਜੀ ਦੂਸਰਾ ਉਹੀ ਬੰਦਿਆਂ ਨੇ ਐਸਸੀ ਕਮਿਸ਼ਨਰ ਤੇ ਸਾਡੇ ਬੰਦੇ ਨੂੰ ਮਾਰਨ ਦੀ ਧਮਕੀ ਪਿਸਤੌਲ ਉਰੇ ਰੱਖ ਕੇ ਮੂੰਹ ਮੰਨ ਕੇ ਵੀਡੀਓ ਪਾਤੀ ਕਮਿਸ਼ਨਰ ਨੂੰ ਜਿੱਥੇ ਕਮਿਸ਼ਨਰ ਨੂੰ ਸੇਫ ਨਹੀਂ ਹੈ ਉੱਥੇ ਬਾਬਾ ਕਿੱਥੋਂ ਸੇਫ ਰਹਿ ਜੂ ਫਿਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਵੀ ਆਹ ਦੇਖੋ ਇਸ ਹਾਈ ਕੋਰਟ ਦਾ ਆਰਡਰ ਆ ਇੱਥੇ ਬੰਦੇ ਬੈਠੇ ਨੇ ਤੁਸੀਂ ਰੇਡ ਕਰੋ ਚੱਕੋ ਰੌਲਾ ਤਾਂ ਪੈਸੇ ਦਾ ਸੀ ਉਹ ਆਪ ਕਹਿੰਦੇ ਨੇ ਵੀ 7-15 ਲੱਖ ਲੈ ਗਏ ਪੁਲਿਸ ਵਾਲੇ ਮੰਨਦੇ ਨੇ ਉਹ ਜਿਹੜੇ ਦੂਸਰੇ ਸਾਡੇ ਦੁਸ਼ਮਣ ਨੇ ਨਾ ਔਨ ਰਿਕਾਰਡ ਮੰਨਦੇ ਨੇ ਉਹ ਆਪ ਕਹਿੰਦੇ ਨੇ ਵੀ ਸਾਡੀ 15 ਲੱਖ ਰੁਪਏ ਦਿੱਤਾ ਪੁਲਿਸ ਨੂੰ ਤਾਂ ਨਹੀਂ ਸਾਨੂੰ ਚੱਕਿਆ ਮੈਨੂੰ ਮੇਰਾ ਪਰਚੇ 'ਚ ਹੀ ਨਾਂ ਨਹੀਂ ਸੀ ਮੈਂ ਜਿਹੜੇ ਉਹ ਜਿਹਦਾ ਕੇਸ ਜਿਹ 'ਚ ਧਰਨਾ ਲਾਇਆ ਨਾ ਉਹਦੇ 'ਚ ਮੇਰਾ ਕੋਈ ਨਾਂ ਨਹੀਂ ਸੀ ਪਰਚੇ 'ਚ ਮੈਂ ਤਾਂ ਐਜ ਇਨਸਾਨੀਅਤ ਦੇ ਨਾਤੇ ਲਾਇਆ ਸੀ ਮੇਰੇ ਤੇ ਔਰ ਮੇਰੇ ਭਰਾ ਤੇ ਤੁਸੀਂ ਮੈਨੂੰ ਦੱਸੋ ਜੀ ਮੇਰਾ ਪਹਿਲਾ ਧਰਨਾ ਸੀ ਜੀ ਹੁਣ ਮੈਂ ਇੱਕ ਗੱਲ ਹੋਰ ਵੀ ਦੱਸਦਾ ਮੈਨੂੰ SHO ਨੇ ਡਿਪਟੀ ਨੇ SHO ਨੇ ਕਿਹਾ ਕਹਿੰਦਾ ਬਾਬਾ ਜੀ ਅਸਲ 'ਚ ਕਹਿੰਦਾ ਤੁਹਾਨੂੰ ਪਤਾ ਨਹੀਂ ਸੀ ਧਰਨਾ ਲਾਉਣ ਦਾ ਮੈਂ ਕਿਹਾ ਜੀ ਮੈਨੂੰ ਤਾਂ ਪਤਾ ਨਹੀਂ ਸੀ ਧਰਨਾ ਮੈਨੂੰ ਤਾਂ ਐਂ ਲਾਈਦਾ ਕਹਿੰਦਾ ਧਰਨਾ ਲੋਕ ਕੀ ਕਰਦੇ ਨੇ 1-2 ਘੰਟੇ ਲਾਉਂਦੇ ਨੇ ਬਾਅਦ 'ਚ ਕਹਿੰਦਾ ਸਾਨੂੰ ਕਹਿੰਦੇ ਨੇ ਵੀ ਸਾਨੂੰ ਚੱਕ ਕੇ ਲੈ ਜਾ ਅਸੀਂ ਛੱਡ ਦਿੰਦੇ ਹਾਂ ਕਹਿੰਦਾ ਤੂੰ ਤਾਂ ਉੱਥੇ 4 ਟਰੈਕਟਰ ਮੰਗੋੜਿਆ ਖੜਾ ਰਿਹਾ ਮੈਂ ਕਿਹਾ ਜੀ ਮੈਨੂੰ ਪਤਾ ਹੀ ਨਹੀਂ ਅਸੀਂ ਤਾਂ ਘਰੋਂ ਚੌਪਈ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਕੇ ਗਏ ਤੇ ਵੀ ਆਰ ਜਾਂ ਪਾਰ ਜੇਲ੍ਹ ਕੱਟੀ ਆ ਹੱਸ ਕੇ ਕੱਟੀ ਆ ਕੋਈ ਨਹੀਂ ਇਹਨਾਂ ਦਾ ਰਾਜ ਆ ਦੁਬਾਰੇ ਫਿਰ ਭੇਜ ਦੇਣ ਮੈਨੂੰ ਕੋਈ ਡਰ ਨਹੀਂ ਮੈਂ ਤਾਂ ਫੀਮਤੀ ਉਹ ਵੀ ਛੱਡਤੀ ਹੁਣ ਨਹੀਂ ਮੈਂ ਡਰਦਾ ਹੁਣ ਤਾਂ ਮੈਨੂੰ ਕੱਲ ਨੂੰ ਜੇਲ੍ਹ ਭੇਜ ਦੇਣ ਜਾਏ ਤੁਸੀਂ ਗੱਲ ਕੀਤੀ ਸਿਕਿਉਰਟੀਆਂ ਦੀ ਤਾਂ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਨੂੰ ਮਰਹੂਮ ਗਾਇਕ ਸੀ ਪੰਜਾਬ ਦੇ ਉਹਨਾਂ ਦਾ ਦਿਨ ਦਿਹਾੜੇ ਕਤਲ ਹੋ ਜਾਂਦਾ ਹੁਣ ਤੱਕ ਉਹਨਾਂ ਦੇ ਪਰਿਵਾਰ ਨੂੰ ਇਨਸਾਫ਼ ਨਹੀਂ ਮਿਲਿਆ ਕਿਵੇਂ ਦੇਖਦੇ ਹੋ ਕਿਹਦਾ ਫੇਲੀਅਰ ਹੈ ਦੇਖੋ ਜੀ ਇਹਦੇ ਵਿੱਚ ਤਾਂ ਸਭ ਤੋਂ ਜ਼ਿੰਮੇਵਾਰ ਤਾਂ ਸਰਕਾਰ ਹੈ ਜੀ ਜੇ ਸਰਕਾਰ ਉਸ ਬੰਦੇ ਦੀ ਸਿਕਿਉਰਿਟੀ ਨਾ ਹਟਾਉਂਦੀ ਤਾਂ ਉਹ ਬੰਦੇ ਦੀ ਜ਼ਰੂਰਤ ਨਹੀਂ ਸੀ ਪੈਂਦੀ ਮਾਰ ਨਹੀਂ ਸੀ ਸਕਦੇ ਤੁਸੀਂ ਮੈਂ ਤੁਹਾਨੂੰ ਗੱਲ ਦੱਸਾਂ ਕਾਰਨ ਕੀ ਤੇ ਜਿਹੜੀ ਪਹਿਲੀ ਗੱਲ ਦੱਸੀ ਆ ਵੀ ਸਿੱਧੂ ਮੂਸੇਵਾਲਾ SYL ਗਾਣਾ ਉਹਦਾ ਪਤਾ ਲੱਗ ਗਿਆ ਸੀ ਉਹ ਬਲਵਿੰਦਰ ਸਿੰਘ ਜਟਾਣੇ ਨੂੰ ਇੱਕ ਸਟਾਰ ਬਣਾ ਗਿਆ ਖਾੜਕੂ ਸਿੰਘ ਨੂੰ ਜੀ ਬਿਲਕੁਲ ਉਹਦਾ ਜਿਹੜਾ ਮਨ ਸੀਗਾ ਭਿੰਡਰ ਵਾਲੇ ਸੰਤਾ ਗਿੰਝ ਨੂੰ ਆ ਰਿਹਾ ਸੀ ਇਹੀ ਗੱਲ ਇਹਨਾਂ ਨੂੰ ਭਿਣਕ ਲੱਗ ਗਈ ਜੀ ਇਹ ਤਾਂ ਮਾਰਿਆ ਗਿਆ ਦੂਸਰੀ ਗੱਲ ਜਿਹੜਾ ਵੀ ਪੰਜਾਬ ਦੀ ਆਜ਼ਾਦੀ ਦੀ ਹੱਕਾਂ ਦੀ ਗੱਲ ਕਰੂਗਾ ਉਹਨੂੰ ਜਾਂ ਜੇਲ੍ਹ ਆ ਜਾਂ ਮਾਰ ਦੇਣਗੇ ਇਹ ਪੱਕਾ ਹੀ ਆ ਨਿਸ਼ਚਿਤ ਹੈ ਹੁਣ ਭਗਵੰਤ ਮਾਨ ਪਹਿਲਾਂ ਵੀ ਕਹਿੰਦਾ ਸੀ ਵੀ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ ਹੁਣ ਵੀ ਕਹਿੰਦਾ ਹੋਰ ਕੌਣ ਕਿਸਨੇ ਕਰਾਉਣੀ ਆ ਕਰਾਓ ਰਾਜਸਥਾਨ 'ਚ ਲੀਗਲ ਆ ਜਿਹੜਾ ਇੱਧਰ ਆ ਕੇ ਜ਼ਹਿਰ ਬਣ ਜਾਂਦੀ ਆ ਉਹ ਜੀ ਉੱਥੇ NDPC ਐਕਟ ਕਿਉਂ ਨਹੀਂ ਲੱਗਦਾ ਪੁੱਕੀ ਕਿਵੇਂ ਜਿਹੜੀ ਪੋਸਟ ਆ ਉਹ NDPC ਐਕਟ 'ਚ ਆ ਹੀ ਨਹੀਂ ਸਕਦੀ ਉਹ ਕਿਹੜਾ ਮੈਨ ਮੇਡ ਆ ਜੀ ਮੈਨ ਮੇਡ ਤਾਂ ਹੈ ਨਹੀਂ ਤਾਂ ਗੋਡ ਮੇਡ ਆ ਜੀ ਜਿਹੜੀ ਚੀਜ਼ ਰੱਬ ਨੇ ਬਣਾਤੀ ਉਹ ਕਿਵੇਂ ਨਸ਼ੇ ਜਾ ਸਕਦੀ ਜੀ ਉਹ ਤਾਂ 12 ਤਰ੍ਹਾਂ ਦਾ ਤੱਤ ਹੁੰਦਾ ਫਲ ਦੇ ਵਿੱਚ ਖਾਸ ਖਾਸ ਦੇ ਫਲ ਦੇ ਵਿੱਚ ਡੋਡਾ ਕਹਿੰਦੇ ਨੇ 12 ਤਰ੍ਹਾਂ ਦਾ ਤੱਤ ਹੁੰਦਾ ਜਿਹੜਾ ਮਨੁੱਖ ਨੂੰ ਐਜ ਏ ਡੋਪਾਮਾਈਨ ਰਿਲੀਜ਼ ਕਰਦਾ ਜੀ ਸਮਝਣਾ ਡੋਪਾਮਾਈਨ ਦਿਮਾਗ ਦੇ ਵਿੱਚ ਰਿਲੀਜ਼ ਕਰਦਾ ਜੀ ਬਿਲਕੁਲ ਡੋਪਾਮਾਈਨ ਜੇ ਰਿਲੀਜ਼ ਨਾ ਹੋਵੇ ਤਾਂ ਬੰਦਾ ਸੁਸਾਈਡ ਕਰ ਲੈਂਦਾ ਜੀ ਉਦਾਸੀ ਡਿਪਰੈਸ਼ਨ ਹੋ ਜਾਂਦਾ ਜਿਹੜੀ ਫੀਮ ਆ ਜਿਹੜੀ ਪੋਸਟ ਆ ਐਨਜਾਇਟੀ ਡਿਪਰੈਸ਼ਨ ਦੇ ਮਰੀਜ਼ ਲਈ ਵਰਦਾਨ ਹੈ ਜੀ ਮਰੀਜ਼ ਲਈ ਵਰਦਾਨ ਆ ਨਾ ਕਿ ਜਿਹੜਾ ਬੰਦਾ ਫਿੱਟ ਆ ਉਹਦੇ ਲਈ ਉਹਨੂੰ ਕੋਈ ਲੋੜ ਨਹੀਂ ਜਿਹੜਾ ਮਰੀਜ਼ ਆ ਕੋਈ ਹਾਰਟ ਦਾ ਪੇਸ਼ੈਂਟ ਆ ਸ਼ੂਗਰ ਦਾ ਪੇਸ਼ੈਂਟ ਆ ਕਣਕ ਦੇ ਦਾਣੇ ਜਿੰਨੀ ਖਾ ਸਕਦਾ ਜੀ ਮਹਾਰਾਜ ਨੇ ਵੀ ਲਿਖਿਆ
महाराज गुरु गोबिंद सिंह महाराज लिखदे आ आने वाले समय दे विच तरह तरह दीआं महामारियां आउणगीआं जी, तरह तरह दे काल पैणगे जी, तरह तरह दे नशे आउणगे, पर मेरे गुरसिख लोड़ पैण ते भंग ते पीम तों बिना किसी चीज़ दा सेवन नहीं करदे जी, पर वो लोड़ पैण ते लोड़ पैण ते दवाई दे तौर ते। हुण जदों तुसीं सुखा पींदे सीगे जंगा जुद्धां सीगीआं फट लगदे सीगे उह जे फीम उस समय सिंह खाते दर्द घटाने क्योंकि जंगलों च रेंदे एडे फट से उदो कहना ट्रामा डोल दिया यह पैरासीटामोल गोलियां होंगे उस तो फीम है दवाई के तौर पर जिहड़ी 5000 साल पहला तो चीज ऋषिया मुनिया तो चली आउंदी आ इन्होंने NDPC एक्ट च फीम ते भुक्की तां पाई आ ताकि पंजाब दे विच चिट्टा बच सके। राजस्थान च चिट्टा क्यों नहीं जी, गुजरात च चिट्टा क्यों नहीं, महाराष्ट्र च चिट्टा क्यों नहीं? ये तो बाबा जी नशे की गल हुण गल करदे आ। पंजाब दे विच एक नवी शक्ति अमृतपाल नाम की अपनी जगह बनाउंदी नजर आ रही है, किवें देखदे हो तुसीं अमृतपाल दी पंजाब दे विच जिहड़ी एंट्री हुई है? देखो जी, बहुत ज्यादा सियाणा सूझवान ते ज्ञानवान बंदा, दुनियावी तौर ते ज्ञान है, मचियौर बंदा, चंगे माड़े दा पता है, पर संत जरनैल सिंह सी जिहड़े जी उह वड्डी जोड़ सी जी। संत जरनैल सिंह ओ सी, मैं थोनू उन्हां दी इक ही गल दसदा, चार चार दिन धुप च बैठ के भुखे भाने छोले चब के नाम जपया जी, 40 दिन कमरा बंद कर लिया, केस खोल ले, संतां ने अपने पीपा रख लिया तेल दा। संत जरनैल सिंह दी गल दसदा, 40 दिन कच्ची लस्सी पींदे सी, लोगड़ जिहड़ा रूह हुंदी आ तेल च भिओ के सिर ते रख लैंदे सी जी, 101 पाठ जप जी साहब दा करदे सी जी, जिहनू के घट्टो घट 20-22 घंटे लगदे आ जी। 40 दिन लगातार करे, 15 लीटर जिहड़ा टीन दा पीपा सी तेल दा संतां दे सिर विच लंघ गया सी। ऐडा तपस्वी जी, ऐडा महान सिंह, महान तपस्वी, ओह वखरी चीज सी। हुण फिर लोग तुलना क्यों करदे उहनां दी? ना हो ही नहीं सकदी, अमृतपाल ते भिंडरांवाला दी तुलना हो सकदी है? जमी नहीं हो सकदी यार, क्यों नहीं हो सकदी? उहनां दे संत सिपाही सी जी, उह तां बंदा सिंह बहादुर सी दूजा जी, अमृतपाल ज्ञानी है, दुनियावी तौर ते ज्ञान है, ओडा तप नहीं है जी, तप करना पैंदा कई साल, संतां ने 25-30 साल तप किया जमदिया ने जी। हुण कल नूं लड़ाई लग गई कितने, संत जरनैल सिंह दे नाल 200 सिंह ती तड़ जियां डातियां, उन्होंने टैंक चाढ़ने पए जी। जे मान लो अज कोई अटैक हो जाए प्रधानमंत्री दी कीड़ी मिसाइल चला देणगे जी, नहीं पर क्यों सिक्योरिटी आ? नहीं नहीं, प्रधानमंत्री बाजे के उरी ने जिहड़े नाल वी, उह किन्नी कु लड़ाई लड़ लैणगे अपने भरा? नहीं पर देखा जाए तो अमृतपाल होरा दे नाल जे तुसीं कहिंदे बड़े सूझवान ने, बड़ी समझ है, पर नाल पंजाब दे यूथ नूं किते ना किते जिहड़ा हैगा है उहनां नूं, पंजाब दे यूथ नूं खराब करन दी कोशिश कीती जा रही है, गलत राह वल पाया जा रिहा है। बिल्कुल गलत गल। हुण प्रधानमंत्री आ बाजे के नशा करदा सी, अमृत छक लिया कोई माड़ी गल नहीं? अमृत छकना कोई माड़ी गल नहीं? देखो अमृतपाल ने लहर चलाई आ जी, बहुत चंगी लहर आ, नौजवान नशा छड्ड के सिक्खी नाल जुड़ रहे ने। असीं अमृतपाल साडी ड्यूटी लावे खेड़ी वाला ਅੱਗੇ ਖੜਾ ਹੋ, ਤੁਸੀਂ ਤਿਆਰ ਹੋ ਅੰਮ੍ਰਿਤਪਾਲ ਦੀ ਸਪੋਰਟ ਕਰਨ ਲਈ? ਪੂਰੇ ਤਿਆਰ ਹਾਂ ਜੀ। ਮੈਨੂੰ ਬਹੁਤ ਲੋਕਾਂ ਨੇ ਕਿਹਾ ਤੂੰ ਜੇਲ੍ਹ 'ਚ ਗਿਆ, ਅੰਮ੍ਰਿਤਪਾਲ ਨੇ ਕੋਈ ਬਿਆਨ ਨਹੀਂ ਦਿੱਤਾ, ਤੇਰੇ ਬਾਰੇ ਬੋਲਿਆ ਨਹੀਂ। ਮੈਂ ਚਲੋ ਕੋਈ ਗੱਲ ਨਹੀਂ ਬਾਈ, ਪਰ ਅੰਮ੍ਰਿਤਪਾਲ ਕੇਰਾ ਜਦੋਂ ਆਇਆ ਇੰਡੀਆ ਤਾਂ ਉਦੋਂ ਮੈਨੂੰ ਵੀਡੀਓ ਕਾਲ 'ਤੇ ਗੱਲ ਕਰੀ ਸੀ ਉਹਨੇ ਜੀ। ਤੁਹਾਡਾ ਮਤਲਬ ਸੰਬੰਧ ਹੈਗਾ ਅੰਮ੍ਰਿਤਪਾਲ? ਇੱਕ ਵਾਰ ਗੱਲ ਹੋਈ ਆ ਵੀਡੀਓ ਕਾਲ 'ਤੇ ਤੇ ਬਾਹਲੀ ਗੱਲ ਨਹੀਂ ਹੋਈ। ਅੰਮ੍ਰਿਤਪਾਲ 'ਤੇ ਕੋਈ ਸ਼ੰਕਾ ਨਹੀਂ ਹੈ, ਪਰ ਕਈ ਵਾਰ ਨਾ ਜਿਹੜੇ ਨਾਲ ਸਿੰਘ ਹੁੰਦੇ ਨੇ ਜੋਸ਼ ਦੇ ਵਿੱਚ ਆ ਕੇ ਕੋਈ ਏਦਾਂ ਦੀ ਘਟਨਾ ਹੋ ਜਾਂਦੀ ਆ ਵੀ ਉਹ ਜ਼ਿੰਮੇਵਾਰੀ ਅੰਮ੍ਰਿਤਪਾਲ ਨੂੰ ਲੈਣੀ ਪੈਣੀ ਆ ਜੀ। ਜਿਵੇਂ ਹੁਣ ਫਾਇਰਿੰਗ ਹੋ ਗਈ ਜੀ, ਗੱਲ ਅੰਮ੍ਰਿਤਪਾਲ 'ਤੇ ਆ ਗਈ, ਗੱਲ ਜਿਹੜੀ ਹੈ ਫਾਇਰਿੰਗ ਹੋਈ ਹੈ, ਇੱਕ ਜਿਹੜਾ ਹੈਗਾ ਸ਼ਖਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਲਾਇਸੈਂਸੀ ਹਥਿਆਰ ਨਾਲ ਫਾਇਰ ਕਰਨਾ ਕੋਈ ਗਲਤ ਗੱਲ ਨਹੀਂ, ਪਰ ਸੀਐਮ ਮੈਂ ਮੇਰੀ ਗੱਲ ਤੋਂ ਸੁਣੋ, ਇਹਦੇ ਨਾਲ ਵੀ ਵਾਇਲੈਂਸ ਹੁੰਦਾ ਹੈ, ਵੀਡੀਓ ਬਣਾਉਣਾ ਗਲਤ, ਵੀਡੀਓ ਬਣਾਉਣਾ ਵੀ ਗਲਤ ਗੱਲ ਹੈ, ਵਾਇਲੈਂਸ ਵੀ ਹੋਊਗਾ। ਜੇ ਹੁਣ ਬਾਈ ਕੋਲੇ ਗਨ ਹੈ ਜੀ, ਜੇ ਗਨ ਚਲਾ ਕੇ ਨਹੀਂ ਦੇਖੋਗੇ ਟਾਈਮ ਤੇ ਚੱਲੀ ਨਾ ਫਿਰ ਕੀ ਕਰਾਂਗੇ? ਮੈਨੂੰ ਮੈਂ ਇੱਕ ਗਨ ਲਿਆਂਦੀ ਅਸਲੇ, ਮੈਂ ਮੇਰਾ ਲਾਇਸੈਂਸ ਬਣ ਗਿਆ, ਮੈਂ ਇੱਕ ਗਨ ਲੈ ਕੇ ਆਇਆ ਜੀ, ਉਹ ਗਨ ਜਦੋਂ ਮੈਂ ਚਲਾ ਕੇ ਨਹੀਂ ਦੇਖੀ ਆਵਾਜ਼ ਆ, ਕੀ ਪਤਾ ਟਾਈਮ ਤੇ ਚੱਲੀ ਨਾ। ਇੱਕ ਤਰੀਕਾ ਹੁੰਦਾ ਕਿ ਤੁਸੀਂ ਘਰੇ ਬੈਠ ਕੇ ਆਪਣੀ ਛੱਤ ਤੇ ਇਕੱਲੇ ਚਲਾ ਕੇ ਚੈੱਕ ਕਰ ਲਈ, ਇੱਕ ਤਰੀਕਾ ਹੁੰਦਾ ਕਿ ਤੁਸੀਂ ਪਬਲਿਕ ਇਕੱਲੀ ਇੱਕ ਵਿਆਹ 'ਚ ਗਏ ਉੱਥੇ ਜਾਂ ਇੱਕ ਫੰਕਸ਼ਨ 'ਚ ਲੋਕਾਂ ਦੇ ਮੂਹਰੇ ਚਲਾ ਕੇ ਚੈੱਕ ਕੀਤੀ, ਉਹਨੂੰ ਗਲਤ ਮੰਨਦੇ ਹੋ ਕਿ ਨਹੀਂ ਮੰਨਦੇ? ਉਹ ਗਲਤ ਆ। ਫਿਰ ਇਸੀ ਤੋਂ ਰੋਕਦੀ ਹੈ ਸਰਕਾਰ, ਹੋਰ ਕਿਸ ਤੋਂ ਰੋਕਦੀ ਹੈ? ਉਹੀ ਮੈਂ ਇੱਕ ਗੱਲ ਕਰਦਾ ਵੀ ਐਡਾ ਵੱਡਾ ਕ੍ਰਾਈਮ ਨਹੀਂ, ਉਹਨੇ ਕਤਲ ਤਾਂ ਨਹੀਂ ਕਰਤਾ, ਗੋਲੀ ਤਾਂ ਨਹੀਂ ਮਾਰੀ ਕਿਸੇ ਦੇ, ਫਾਇਰ ਤਾਂ ਹਵਾ 'ਚ ਕਰੇ ਨੇ, ਵੀ ਇਦੂ ਪਹਿਲਾਂ ਇਹਨਾਂ ਨਾਲ ਗਨ ਕਲਚਰ ਚੱਲਦਾ ਰਿਹਾ, ਭਗਵੰਤ ਮਾਨ ਦੀ ਆਪਦੀ ਫੋਟੋ ਪਾਈ ਪਈ ਆ ਗਨ ਫੜ ਕੇ, ਅਨਮੋਲ ਗਗਨ ਮਾਨ ਰਫਣਾ ਫੜੀ ਕਰੀ ਆ, ਰਿਮੂਵ ਕਰ ਚੁੱਕੇ ਫੋਟੋਆਂ ਸਰਕਾਰ ਆਪਣੀ ਸਾਰੀ ਜਿਹੜੀ ਸਰਕਾਰ, ਰਿਮੂਵ ਕਰਨਾ ਫਿਰ ਪਰਚਾ ਵੀ ਦੇਣਾ ਸੀ ਨਾ ਭਗਵੰਤ ਮਾਨ, ਕਹਿਣਾ ਵੀ ਮੈਂ ਭਗਵੰਤ ਮੰਗ ਕਰੋ, ਗ੍ਰਹਿ ਮੰਤਰੀ ਨੂੰ ਮੰਗ ਕਰੋ ਨਾ, ਮੁੱਖ ਮੰਤਰੀ ਕਹੇ ਵੀ ਭਗਵੰਤ ਮਾਨ ਆਪ ਦੇ ਤੇ ਦਵੇ ਪਰਚਾ ਵੀ ਮੇਰੇ ਤੇ ਪਰਚਾ ਦਿਓ ਵੀ ਮੈਂ ਬੰਦੂਕ ਫੜੀ ਖੜਾ ਜੀ। ਪਰ ਬਾਈ ਜੇ ਤਾਂ ਬੰਦਾ ਹੀ ਵਿਚਾਰਾ ਪਤਾ ਨਹੀਂ ਡਿਪਰੈਸ਼ਨ 'ਚ ਆ, ਪਤਾ ਨਹੀਂ ਕੀ ਆ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਤੁਸੀਂ ਕਹਿੰਦੇ ਹੋ ਕਿ ਭਗਵੰਤ ਮਾਨ ਕੇਜਰੀਵਾਲ ਹੋਰਾਂ ਦੀ ਸਪੋਰਟ ਛੱਡ ਦੇ ਫਿਰ ਪੰਜਾਬ ਦੇ ਵਿੱਚ ਸਕਸੈਸਫੁਲ ਹੈ, ਲੇਕਿਨ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ, ਤੁਹਾਨੂੰ ਲੱਗਦਾ ਕਿ ਬਿਨਾਂ ਨੈਸ਼ਨਲ ਲੀਡਰ ਤੋਂ ਸਟੇਟ ਦੇ ਵਿੱਚ ਸਰਕਾਰ ਚਲਾਉਣੀ ਸੌਖੀ ਹੈ? ਬਿਲਕੁਲ, ਮੈਂ ਇੱਕ ਗੱਲ ਕਹਿਣਾ ਵੀ ਸਭ ਤੋਂ ਵਧੀਆ ਪਾਰਟੀ ਸੀ ਅਕਾਲੀ ਦਲ, ਚੰਗੀ ਪਾਰਟੀ ਸੀ, ਖੂਨ ਤੁਸੀਂ ਤਾਂ ਅਕਾਲੀ ਦਲ ਦੇ ਖੂਨ ਪੱਖ 'ਚ ਬੜੀਆਂ ਭਵਿੱਖਬਾਣੀਆਂ ਵੀ ਕੀਤੀਆਂ। ਅਕਾਲੀ ਦਲ ਵਧੀਆ ਪਾਰਟੀ ਸੀ, ਦੀਪ ਸਿੱਧੂ ਵੀ ਕਹਿੰਦਾ ਸੀ ਕਿਉਂ ਹਾਰੇ ਪੰਥ ਦੇ ਮੁੱਦੇ ਤੇ ਹਾਰੇ, ਕਿਉਂ ਹਾਰੇ ਦਿੱਲੀ ਦੇ ਦਲਾਲ ਬਣ ਗਏ। ਗੁਰਵਿੰਦਰ ਸਿੰਘ ਖੇੜੀ ਵਾਲਾ ਉਹ ਨਹੀਂ ਹੈਗਾ ਵੀ ਕਿਸੇ ਦੇ ਪੂਛ ਮਾਰੂਗਾ ਜੱਟੂਗਾ, ਅਸੀਂ ਸੁਖਬੀਰ ਬਾਦਲ ਤੋਂ ਕੋਈ ਲਿਆ ਨਹੀਂ ਕੁਛ ਨਾ ਲੈਣਾ, ਹਾਰੇ ਨੇ ਪੰਥ ਦੇ ਮੁੱਦੇ ਤੇ ਹਾਰੇ ਨੇ, ਵਿਕਾਸ ਬਹੁਤ ਕੀਤਾ ਉਹਨਾਂ ਨੇ, ਹਾਰੇ ਨੇ ਦਿੱਲੀ ਦੇ ਦਲਾਲ ਬਣੇ ਨੇ, ਬਗਰਾੜੀ ਗੋਲੀ ਕਿਉਂ ਚਲਾਈ ਉਹਨਾਂ ਨੇ, ਠੋਕ ਕੇ ਕਹਿੰਦੇ ਨੇ ਗਲਤ। ਹੁਣ ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਜੇ ਬੰਦੀ ਸਿੰਘ ਨਾ ਇਸ ਵਾਰ ਨਾ ਰਿਹਾ ਹੋਏ ਪੰਜਾਬ ਦੇ ਵਿੱਚ ਬਹੁਤ ਭੈੜੀ ਅੱਗ ਲੱਗਣੀ ਪੰਜਾਬ ਦੇ ਵਿੱਚ। ਹਾਂ, ਔਰ ਮੈਂ ਤੁਹਾਨੂੰ ਇੱਕ ਹੋਰ ਤਜਰਬਾ ਦੱਸਦਾ, ਕੋਈ ਨਹੀਂ, ਹੁਣ ਖੋਣਾ ਕੀ ਹੈ, ਇਹ 3-4 ਸਾਲਾਂ ਦੇ ਵਿੱਚ ਥੋੜ੍ਹਾ ਜਿਹਾ ਗੈਂਗਸਟਰਵਾਦ ਵਧਣਾ ਜੀ, ਅਤੇ ਭਗਵੰਤ ਮਾਨ ਤੋਂ ਨੌਜਵਾਨਾਂ ਦਾ ਐਨਕਾਊਂਟਰ ਕਰਾਉਣਗੇ ਜੀ, ਗੈਂਗਸਟਰਾਂ ਦਾ ਖਾੜਕੋ ਦਾ ਐਨਕਾਊਂਟਰ ਹੋਊਗਾ ਜਦੋਂ ਵੋਟਾਂ ਨੇੜੇ ਆਉਣਗੀਆਂ ਜੀ, 4 ਸਾਲ ਜਦੋਂ ਵੋਟਾਂ ਨੇੜੇ ਆ ਗਈਆਂ, ਹੋ ਸਕਦਾ ਵੀ ਜਿਹੜੇ ਗੈਂਗਸਟਰ ਮਾਰੇ ਨੇ ਖਾੜਕੂ ਮਾਰੇ ਨੇ ਉਹਨਾਂ ਵੱਲੋਂ ਭਗਵੰਤ ਮਾਨ ਨੂੰ ਮਾਰ ਦੇ ਮਰਵਾ ਕੇ ਆਮ ਆਦਮੀ ਪਾਰਟੀ ਦਾ ਇੱਕ ਸ਼ਹੀਦ ਖੜਾ ਕੀਤਾ ਜਾਵੇ। ਮਤਲਬ ਇਹ ਵੀ ਇੱਕ ਦਿਮਾਗ 'ਚ ਤੁਹਾਡੇ ਥੋਟ ਪ੍ਰੋਸੈਸ ਹੈ, ਬਾਕੀ ਮਤਲਬ ਥੋਟ ਆਇਆ ਮੈਨੂੰ ਸਮਝ, ਭਗਵੰਤ ਮਾਨ ਨੂੰ ਮਰਵਾ ਸਕਦੇ ਨੇ, ਭਗਵੰਤ ਮਾਨ ਤੋਂ ਪਹਿਲਾਂ ਖਾੜਕੂ ਮਰਵਾਉਣਗੇ, ਗੈਂਗਸਟਰ ਮਰਵਾਉਣਗੇ ਜੀ, ਫਿਰ ਕਿਸੇ ਗੈਂਗਸਟਰ ਤੋਂ ਬਦਲਾ ਲਿਵੇਂ ਬਿਆਨਤਾ ਮਾਰਿਆ ਸੀ ਕਿਸੇ ਗੈਂਗਸਟਰ ਤੋਂ 6-6 ਮਹੀਨੇ ਪਹਿਲਾਂ, ਭਗਵੰਤ ਮਾਨ ਨੂੰ ਮਰਵਾ ਕੇ ਆਮ ਆਦਮੀ ਪਾਰਟੀ ਦਾ ਇੱਕ ਸ਼ਹੀਦ ਬਣ ਜੂਗਾ, ਉਹਦੇ ਨਾਂ ਤੇ ਦੁਬਾਰਾ ਸਰਕਾਰ ਬਣ। ਲੱਗਦਾ ਨਹੀਂ ਸੀ ਤੁਸੀਂ ਬਹੁਤ ਵੱਡੀ ਗੱਲ ਜਿਹੜੀ ਹੈ ਇਸ ਵੇਲੇ ਕੈਮਰੇ ਸਾਹਮਣੇ ਕਹਿ ਰਹੇ ਹੋ ਕਿ ਭਗਵੰਤ ਮਾਨ ਦੀ ਨੂੰ ਮਰਵਾ ਸਕਦੇ ਨੇ ਤੇ ਆਮ ਆਦਮੀ ਪਾਰਟੀ ਇਸ ਸਿਆਸਤ ਕਰ ਸਕਦੀ ਹੈ? ਸਿਆਸਤ ਵੀਰੇ ਤੁਸੀਂ ਮੈਨੂੰ ਐਂ ਦੱਸੋ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਦੋਂ ਹੋਣ ਲੱਗੀਆਂ ਨੇ? 2014 ਚ ਜੀ, 2012 ਅਕਾਲੀ ਦਲ ਦੀ ਸਰਕਾਰ, 2014 ਚ ਜੀ, 2012 ਚ ਝਾੜੂ ਵਾਲੇ ਆਏ ਨੇ, ਉਦੋਂ ਬਾਅਦ ਚ ਹੋਣ ਲੱਗੀਆਂ ਨੇ। ਮਤਲਬ ਫਿਰ ਇਹ ਬੇਅਦਬੀਆਂ ਪਿੱਛੇ ਕੌਣ ਜ਼ਿੰਮੇਵਾਰ ਹੈ? ਇਹ ਪਰਮੇਸ਼ਰ ਜਾਣਦਾ, ਅਕਾਲ ਪੁਰਖ ਜਾਣਦਾ, ਆਪਾਂ ਇਹ ਨਹੀਂ ਕਹਿੰਦੇ, ਪਰ ਤੁਸੀਂ ਮੇਰਾ ਤੱਥ ਗਲਤ ਦੱਸੋ ਵੀ ਜੇ ਉਦੋਂ ਪਹਿਲਾਂ ਬੇਅਦਬੀ ਹੋਈ ਹੋਵੇ, 2014 ਤੋਂ ਸ਼ੁਰੂ ਹੋਈਆਂ ਨੇ ਜੀ। ਬਿਲਕੁਲ, ਹੁਣ ਤਾਂ ਕਹਿਣਾ ਨਹੀਂ ਚਾਹੀਦਾ, ਪਰ ਰੋਜ਼ਾਨਾ ਹੀ ਅਜਿਹੀਆਂ ਖਬਰਾਂ ਸੁਣਨ ਨੂੰ ਮਿਲਦੀ, ਆਪਣੇ ਆਪ ਨੂੰ ਵੀ ਬੁਰਾ ਲੱਗਦਾ ਜਦ ਜੀ। ਕਿੰਨਾ ਦੁੱਖ ਲੱਗਦਾ ਜੀ ਕਿ ਬੇਅਦਬੀ ਦਾ ਉਹ ਬਗਰਾੜੀ ਮੋਰਚਾ ਲੱਗਿਆ, ਕੋਈ ਇਨਸਾਫ ਦਿੱਤਾ ਜੀ? ਨਹੀਂ, ਤੁਸੀਂ ਮੈਨੂੰ ਇੱਕ ਕੰਮ ਗਿਣਿਆ ਦਿਓ, ਚੰਗਾ ਆਮ ਆਦਮੀ ਪਾਰਟੀ ਦਾ ਵੀ ਆਹ ਕੰਮ ਕਰਿਆ ਜੀ, ਮੈਂ ਮੰਨ ਲੂੰਗਾ, ਇੱਕ ਕੰਮ ਦੱਸ ਦਿਓ ਵੀ ਆਹ ਕੰਮ ਹੋਇਆ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਸਕੂਲੀ ਜਿਹੜਾ ਪੱਧਰ ਸੀਗਾ ਉਹਨੂੰ ਬਿਲਕੁਲ ਨਹੀਂ ਕੀਤਾ, ਪਹਿਲੇ ਨੰਬਰ ਤੇ ਸਕੂਲ ਪੰਜਾਬ ਦੇ ਪਹਿਲਾਂ ਹੀ ਆ ਗਏ ਸੀਗੇ ਆਮ ਸਰਕਾਰ ਬਣਨ ਤੋਂ ਪਹਿਲਾਂ, ਪਹਿਲਾਂ ਹੀ ਆ ਗਏ ਸੀਗੇ, ਪਤਾ ਕਰ ਸਕਦੇ ਅੰਕੜਿਆਂ ਦੇ ਹਿਸਾਬ ਨਾਲ, ਠੀਕ ਹੈ ਹੋਰ ਵਧੀਆ ਕਰ ਦੇਣ ਚੰਗੀ ਗੱਲ ਹੈ ਜੀ, ਪਰ ਇਹ ਨਹੀਂ ਜਿਹੜੇ ਮੇਨ ਰੋਜ਼ਗਾਰ ਦੇ ਰਹੇ ਨੇ ਆਮ ਆਦਮੀ ਪਾਰਟੀ ਪੰਜਾਬ 'ਚ, ਰੋਜ਼ਗਾਰ ਦੇ ਰਹੀ ਹੈ, ਲਗਾਤਾਰ ਰੋਜ਼ਗਾਰ ਮਿਲੇ, ਜਿਹੜੀ ਪਾਣੀਆਂ ਦਾ ਮੁੱਦਾ ਜੀ, ਮੈਂ ਤੁਹਾਨੂੰ ਮੇਨ ਮੁੱਦੇ ਦੱਸਦੇ ਨੇ, ਪਾਣੀਆਂ ਦਾ ਮੁੱਦਾ, ਬੰਦੀ ਸਿੰਘਾਂ ਦੇ ਮੁੱਦਾ, ਪਾਣੀਆਂ ਤੇ ਤਾਂ ਸਾਫ ਸਟੈਂਡ ਹੈ ਭਗਵੰਤ ਮਾਨ ਦਾ ਵੀ ਅਸੀਂ ਨਹੀਂ ਦਾਂਗੇ ਹਰਿਆਣਾ, ਕੇਜਰੀਵਾਲ ਕਹਿੰਦਾ ਮੈਂ ਦਊਂਗਾ, ਕੀ ਕਰੀਏ, ਭਗਵੰਤ ਮਾਨ ਤਾਂ ਆਪਣੇ ਸੀਐਮ ਤਾਂ ਭਗਵੰਤ ਮਾਨ ਨੇ ਨਾ, ਗੱਲ ਉਹ ਹੀ ਹੈ, ਪਰ ਦਿੱਲੀ ਦਾ ਖਿਹੜਾ ਛੱਡੇ ਨਾ ਜੀ, ਨਾਲੇ ਤੁਸੀਂ ਕਹੀ ਜਾਂਦੇ ਹੋ ਵੀ ਨੈਸ਼ਨਲ ਕਨਵੀਨਰ ਆ, ਜਦੋਂ ਨੈਸ਼ਨਲ ਪ੍ਰਧਾਨ ਕਹਿ ਰਿਹਾ ਪਾਣੀ ਹਰਿਆਣੇ ਨੂੰ ਦੇਣਾ, ਭਗਵੰਤ ਮਾਨ ਕਹਿੰਦਾ ਪੰਜਾਬ ਨੂੰ ਦੇਣਾ, ਸਿਆਸਤ ਨਹੀਂ ਹੈਗੀ, ਇੱਕੋ ਬੰਦੇ ਨੇ ਇਕੱਠੇ ਬਹਿੰਦੇ ਨੇ ਜੀ, ਅਸੀਂ ਇਕੱਠੇ ਬੈਠੇ ਹਾਂ ਤੇ ਮੈਂ ਮੰਨ ਲਾ ਚੰਨੇ ਤੋਂ ਉੱਪਰ ਹੋਵਾਂ ਜੀ, ਤੇ ਮੈਂ ਤਾਂ ਕਹਾਂ ਵੀ ਹਰਿਆਣੇ ਨੂੰ ਪਾਣੀ ਦੇਣਾ, ਇਹ ਕਹੇ ਮੈਂ ਦੇਣ ਨਹੀਂ ਦਿੰਦਾ, ਹੈਗੇ ਅਸੀਂ ਇਕੱਠੇ ਹਾਂ, ਸਿਆਸਤ ਹੀ ਆ ਫਿਰ ਜੀ, ਇਹਨੂੰ ਕਹਿੰਦੇ ਨੇ ਮੁੱਦੇ ਤੇ ਸਿਆਸਤ ਕਰਨੀ ਜੀ, ਇਹ ਹੁੰਦੀ ਆ ਇੱਕ ਬਗਰਾੜੀ ਦਾ। ਮੈਂ ਤੁਹਾਨੂੰ ਮੇਨ ਮੁੱਦੇ ਦੱਸਦਾ ਜਿਹੜੇ ਆਮ ਆਦਮੀ ਪਾਰਟੀ ਨੂੰ ਜੜਾਂ 'ਚ ਬੈਠਣਗੇ ਜੀ, ਬਗਰਾੜੀ ਦਾ ਇਨਸਾਫ ਨਾ ਮਿਲਿਆ ਆਮ ਆਦਮੀ ਪਾਰਟੀ ਖਤਮ, ਬੰਦੀ ਸਿੰਘ ਰਿਹਾ ਨਾ ਹੋਇਆ ਆਮ ਆਦਮੀ ਪਾਰਟੀ ਖਤਮ, ਪਾਣੀ ਦਾ ਹੱਲ ਨਾ ਹੋਇਆ ਆਮ ਆਦਮੀ ਪਾਰਟੀ ਖਤਮ, ਲਤੀਫਪੁਰੇ ਦਾ ਹੱਲ ਨਾ ਹੋਇਆ ਆਮ ਆਦਮੀ ਪਾਰਟੀ ਖਤਮ, ਜੀਰੇ ਫੈਕਟਰੀ ਬੰਦ ਹੋਈ ਆ ਨਾ ਕਿਉਂ ਕਰੀ ਆ, ਜੀਰਾ ਫੈਕਟਰੀ ਦਾ ਭਗਵੰਤ ਮਾਨ ਨੇ ਖੁਦ ਅੰਦਰ ਇਲੈਕਸ਼ਨ ਆਈ ਆ ਖੁਦ ਐਲਾਨ ਕੀਤਾ ਬੰਦ ਕਰਨ ਦਾ, ਹੁਣ ਫਿਰ ਹੁਣ ਪਤਾ ਲੱਗ ਗਿਆ ਵੀ ਪ੍ਰਦੂਸ਼ਣ ਫੈਲਦਾ, ਪਹਿਲਾਂ ਨਹੀਂ ਪਤਾ ਲੱਗਿਆ, ਭਗਵੰਤ ਮਾਨ ਕਹਿੰਦੇ ਆ ਜਦ ਤੱਕ ਸਾਡੇ ਕੋਲ ਕੋਰਟ ਤੋਂ ਆਰਡਰ ਨਹੀਂ ਆਏਗਾ, ਜਦ ਤੱਕ ਸਾਡਾ ਕੀ ਕਰਨਾ, ਮਨੋ ਕਲੀਨ ਚਿੱਟ ਨਹੀਂ ਹੋਈ, ਇਹਨਾਂ ਨੇ ਕੀ ਕਰਨਾ, ਉੱਥੇ ਇਲੈਕਸ਼ਨ ਹੋਣੀ ਹੈ ਨਾ, ਜਲੰਧਰ 'ਚ ਇਲੈਕਸ਼ਨ ਹੋਣੀ ਹੈ ਨਾ, ਇਹਨਾਂ ਨੇ ਕੀ ਕਰਨਾ, ਉੱਥੇ ਇਲੈਕਸ਼ਨ ਲੜਨੀ ਹੈ, ਇਹਨਾਂ ਨੂੰ ਪਤਾ ਵੀ ਅਸੀਂ ਹਾਰਾਂਗੇ ਜੀ, ਇਹ 92 ਦੇ 92 ਐਮਐਲਏ ਵਿੱਚੇ ਭਗਵੰਤ ਮਾਨ ਦੁਆਰਾ ਇਲੈਕਸ਼ਨ ਲੜ ਲੈਣ, ਜੇ ਇੱਕ ਵੀ ਜਿੱਤ ਗਿਆ ਮੂਤਨਾ ਦਾੜੀ ਮੁੰਨ ਦਿਓ, ਇਹ ਵੀ ਨਵੀਂ ਭਵਿੱਖਬਾਣੀ ਆ ਤੁਸੀਂ ਸਾਡੇ ਚੈਨਲ ਤੇ ਕਰਨਾ ਚਾਹੁੰਦੇ ਹੋ, ਅੱਜ ਲੜ ਲੈਣ, ਅੱਜ ਜੇ ਚੋਣਾਂ ਹੁੰਦੀ ਹੈ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਕੀ ਸਟੇਟਸ ਹੋਏਗਾ? ਇੱਕ ਵੀ ਨਹੀਂ ਜਿੱਤਦਾ, ਕਿਵੇਂ ਨਹੀਂ ਜਿੱਤਦਾ, ਸਿਮਰਜੀਤ ਮਾਨ ਖਾੜਕੂ ਬੰਦਾ ਜੀ, ਖਾਲਿਸਤਾਨੀ ਬੰਦਾ, ਇੱਕ ਖਾੜਕੂ ਬੰਦਾ, ਖਾਲਿਸਤਾਨੀ ਬੰਦਾ ਜਿਹਨੂੰ 1000 ਵੋਟ ਪੈਂਦੀ ਸੀ,
ਉਹਨੇ ਦੋ ਮੁੱਖ ਮੰਤਰੀ ਇੱਕ ਦਿੱਲੀ ਦਾ ਇੱਕ ਪੰਜਾਬ ਦਾ 92 MLA ਚੋਪੜ ਕੇ ਰੱਖਤੇ ਪਰ ਉਸ ਦੇ ਵਿੱਚ ਵੱਡਾ ਫੈਕਟਰ ਸਿੱਧੂ ਮੂਸੇਵਾਲਾ ਸੀ ਚਾਹੇ ਤੇ ਵੱਡਾ ਫੈਕਟਰ ਸਿੱਧੂ ਮੂਸੇਵਾਲੇ ਦੀ ਤਾਜ਼ਾ ਤਾਜ਼ਾ ਜਿਹੜੀ ਜਦੋਂ ਹੁਣ ਮੇਰੀ ਗੱਲ ਸੁਣੋ ਹੁਣ ਆਮ ਆਦਮੀ ਪਾਰਟੀ ਦੇ ਆਪਾਂ ਕਹੀਏ ਵੀ ਵੱਡਾ ਫੈਕਟਰ ਬੇਅਦਬੀ ਸੀ ਜੀ ਇਹਨਾਂ ਨੂੰ ਅਕਾਲੀ ਦਲ ਦਾ ਵੀ ਅਕਾਲੀ ਦਲ ਦੇ ਹਾਰਨ ਦਾ ਵੱਡਾ ਫੈਕਟਰ ਬੇਅਦਬੀ ਸੀ ਜੀ ਹੁਣ ਇਹਨਾਂ ਨੇ ਹਾਰਨ ਦਾ ਫੈਕਟਰ ਉਹ ਬਣ ਗਿਆ ਸਿੱਧੂ ਮੂਸੇਵਾਲਾ ਜੀ ਉਹੀ ਗੱਲ ਆ ਨਾ ਕੋਈ ਨਾ ਕੋਈ ਲਹਿਰ ਤਾਂ ਹੀ ਬਣਦੀ ਹੈ ਉਹਦੀ ਆ ਪਰ ਗੱਲ ਤਾਂ ਇਹ ਹੈ ਵੀ ਇੱਕ ਖਾੜਕੂ ਬੰਦੇ ਨੇ ਜਿਹਨੂੰ ਹਿੰਦੂ ਭਾਈਚਾਰਾ ਦਾ ਘੱਟ ਵੋਟ ਪਾਉਂਦਾ ਹੈ ਜੀ ਉਹਨੇ ਚੋਪੜ ਕੇ ਰੱਖਤੇ ਸਾਰੇ ਜੀ ਸੋ ਵੀ ਸੰਗਰੂਰ ਜ਼ਿਲ੍ਹੇ 'ਚ ਜਿੱਥੇ ਕਹਿੰਦੀ ਜੜ ਲੱਗੀ ਹੋਈ ਹੈ ਜਿੱਥੇ ਸੰਗਰੂਰ ਜ਼ਿਲ੍ਹੇ ਦੇ ਸਾਰੇ ਹਲਕਿਆਂ 'ਚ ਆਮ ਆਦਮੀ ਪਾਰਟੀ ਧੀ ਆ ਜੀ ਇਹੀ ਜਿੱਦਾਂ ਦੇਖਿਓ ਤੁਸੀਂ ਜੀ ਸੰਗਰੂਰ ਦੇ ਵਿੱਚ MP ਇਲੈਕਸ਼ਨ ਹੋਣੀ ਹੈ ਹੁਣ ਉੱਥੇ ਵੀ ਦੇਖਿਓ ਤੁਸੀਂ ਕੌਣ ਜਿੱਦਾ ਜੀ ਦੇਖ ਲਓ ਹੁਣ ਸੰਗਰੂਰ 'ਚ ਅਗਾਂਹ ਇਲੈਕਸ਼ਨ ਆਉਣੀ ਆ ਦੋ ਡੇਢ ਦੋ ਸਾਲ ਰਹਿ ਗਏ ਤੇ ਬਾਕੀ ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ ਆਪਾਂ ਤਾਂ ਜਿੰਨੇ ਜੋਗੇ ਹੈਗੇ ਜੀ ਠੀਕ ਆ ਹੁਣ ਮੈਨੂੰ ਦੋ ਚਾਰ ਸਿੰਘ ਮੈਂ ਪੈਸੇ ਤਾਂ ਕਿਸੇ ਤੋਂ ਮੰਗਦਾ ਨਹੀਂ ਜੀ ਸਾਨੂੰ ਦਵਾਈਆਂ ਹੋ ਗਈਆਂ ਇੱਟਾਂ ਸੀਮੈਂਟ ਬਜਰੀ ਹੋ ਗਿਆ ਗਰਮ ਕੰਬਲ ਰਜਾਈਆਂ ਉੱਥੇ ਮੈਂ ਮੇਰੇ ਭਰਾ ਨੂੰ ਆਸ਼ਰਮ 'ਚ ਛੱਡ ਦੂੰਗਾ ਮੈਂ ਦਿੱਲੀ ਵੀ ਅਜੇ ਨਾ ਬੋਲੋ ਬਾਬਾ ਜੀ ਤੁਸੀਂ ਪੈਸੇ ਦੀ ਗੱਲ ਕੀਤੀ ਮੇਰੇ ਦਿਮਾਗ 'ਚ ਇੱਕ ਸਵਾਲ ਆਉਂਦਾ ਤੁਸੀਂ ਸ਼ੁਰੂ ਤੋਂ ਕਹਿੰਦੇ ਹੋ ਕਿ ਆਸ਼ਰਮ ਦੀ ਦੇਖਭਾਲ ਲਈ ਜਿਹੜੇ ਤੁਸੀਂ ਜ਼ਰੂਰਤਮੰਦਾਂ ਦਾ ਇਲਾਜ ਕਰਦੇ ਹੋ ਉਹਦੇ ਲਈ ਤੁਹਾਨੂੰ ਪੈਸੇ ਦੀ ਲੋੜ ਹੁੰਦੀ ਹੈ ਅਕਸਰ ਅਮੂਮਨ ਇਹ ਵੀ ਹੋਏਗੀ ਲੇਕਿਨ ਦੂਜੇ ਪਾਸੇ ਤੁਹਾਡੇ ਵੱਲੋਂ ਕਰੋੜਾਂ ਰੁਪਏ ਦੇ ਘੋੜੇ ਖਰੀਦੇ ਜਾਂਦੇ ਨੇ ਕੀ ਤੁਸੀਂ ਉਹ ਪੈਸਾ ਕਿੱਥੋਂ ਆਉਂਦਾ ਫਿਰ ਮੈਂ ਉਹੀ ਗੱਲ ਦੱਸਦਾ ਜੀ ਵੀ ਮੈਂ ਜੱਟ ਜ਼ਿਮੀਂਦਾਰ ਆ ਮੇਰੇ ਕੋਲ ਜ਼ਮੀਨ ਵੀ ਆ ਮੇਰੇ ਡੈਡੀ ਨੇ ਸਾਰੀ ਉਮਰ ਕਿਰਤ ਕਰੀ ਆ ਕੰਮ ਕਰਿਆ ਕਹਾਂ ਅਸੀਂ ਖੇਤੀ ਕਰਨੀ ਸੀ ਕਿੱਲਾ ਜ਼ਮੀਨ ਵੇਚਤੀ ਜੀ ਮੈਂ ਆਪਣਾ ਕਿਰਤ ਦੇ ਤੌਰ ਤੇ ਮੈਂ ਤੇ ਮੇਰੇ ਭਰਾ ਨੇ ਬਾਹਰ ਜਾਣ ਵਾਸਤੇ 30 ਲੱਖ ਰੁਪਇਆ ਰੱਖਿਆ ਸੀ ਜੀ 35 ਲੱਖ ਰੁਪਇਆ ਰੱਖਿਆ ਹੋਇਆ ਸੀ ਜੀ ਉਹ ਅਸੀਂ ਘੋੜੀਆਂ ਤੇ ਲਾਇਆ ਤੁਸੀਂ ਇਹ ਮੈਨੂੰ ਦੱਸੋ ਵੀ ਜੇ ਕਿਸੇ ਬੰਦੇ ਨੇ ਮੈਨੂੰ ਕਰੋੜ ਰੁਪਏ ਦਿੱਤਾ ਹੋਵੇ ਮੈਂ ਉਹਦਾ ਘੋੜਾ ਲੈ ਲਿਆ ਹੋਵੇ ਮੈਂ ਆਪਣੇ ਘਰੋਂ ਲਏ ਨੇ ਰਾਤ ਦਾ ਰਹਿ ਰਹਾ ਦਾ ਟਾਈਮ ਆਪਣੇ ਮਿੱਤਰ ਆਪਣੇ ਦੋਸਤਾਂ ਤੋਂ ਆਪਣੇ ਘਰੋਂ ਲਏ ਨੇ ਹੁਣ ਤਾਰੀ ਬਾਈ ਅਲੀ ਨਾਲਾ ਜੀ ਹੁਣ ਮੈਨੂੰ ਘੋੜੀ ਗਿਫਟ ਕਰਨੀ ਆ ਜੀ ਘੋੜੀ ਹੁਣ ਇਹਦੇ 'ਚ ਲੋਕਾਂ ਦਾ ਕਈ ਦੁੱਖੀ ਆਉਣ ਦੁੱਖ ਲੱਗਦਾ ਜੀ ਬਿਲਕੁਲ ਨਾਲੇ ਮੈਨੂੰ ਇੱਕ ਗੱਲ ਦੱਸੋ ਗੁਰੂ ਨਾਨਕ ਸਾਹਿਬ ਦਾ ਕੀ ਬਚਨ ਸੀ ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ ਅਸੀਂ ਕੀ ਕਰਦੇ ਹਾਂ ਕਿਰਤ ਕਰਦੇ ਹਾਂ ਥੋੜ੍ਹਾ ਨਾਮ ਜਪਦੇ ਹਾਂ ਮਰੀਜ਼ਾਂ 'ਚ ਵੰਡ ਕੇ ਛਕਦੇ ਹਾਂ ਛੇਵੇਂ ਪਾਤਸ਼ਾਹ ਦੇ ਕੀ ਬਚਨ ਸੀ ਸ਼ਸਤਰ ਰੱਖੋ ਸ਼ਸਤਰ ਰੱਖਦੇ ਹਾਂ ਘੋੜੇ ਰੱਖੋ ਚੰਗੇ ਘੋੜੇ ਰੱਖਦੇ ਹਾਂ ਪਰ ਪਹਿਲਵਾਨ ਬਣੋ ਚੰਗੇ ਭਲਵਾਨ ਬਣਾਓ ਅਖਾੜਾ ਬਣਾ ਰਿਹਾ ਭਲਵਾਨਾਂ ਦਾ ਮੈਂ ਤਾਂ ਗੁਰੂਆਂ ਦੇ ਹੁਕਮ ਤੇ ਚੱਲ ਰਿਹਾ ਨਾ ਜੀ ਬਿਲਕੁਲ ਲੋਕ ਉਲਟ ਨੇ ਮੈਂ ਤਾਂ ਦੱਸੋ ਵੀ ਘੋੜੇ ਰੱਖਣ ਦਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਹਾ ਸਾਡੇ ਭਾਈ ਜਾਨ ਨੇ ਜੀ ਘੋੜਾ ਸਾਡਾ ਭਾਈ ਜਾਣਾ ਗੁਰੂ ਗੋਬਿੰਦ ਸਿੰਘ ਲਿਖਦੇ ਨੇ ਇੱਕ ਘੋੜੇ ਦੀ ਸੇਵਾ 100 ਬ੍ਰਹਮ ਗਿਆਨੀਆਂ ਦੀ ਸੇਵਾ ਦੇ ਬਰਾਬਰ ਫਲ ਹੈ ਜੀ ਨਵਾਬ ਕਪੂਰ ਸਿੰਘ ਨੂੰ ਨਵਾਬੀ ਦਿੱਤੀ ਕਹਿੰਦਾ ਮੈਂ ਨਵਾਬ ਤਾਂ ਬਣ ਜੂ ਘੋੜਿਆਂ ਦੀ ਲਿੱਦ ਖਿੱਚੂਗਾ ਜੀ ਘੋੜਾ ਕੋਈ ਮਾੜੀ ਮੋਟੀ ਚੀਜ਼ ਨਹੀਂ ਹੈ ਜੀ ਘੋੜਾ ਇੱਕ ਬਹੁਤ ਹੀ ਵੱਡੀ ਲੈਵਲ ਦੀ ਜਿਸ ਘਰੇ ਘੋੜਾ ਖੜਾ ਹੈ ਉਸ ਘਰੇ ਕਦੇ ਮਹਾਰਾਜ ਕਹਿੰਦੇ ਨੇ ਇੱਕ ਪਾਸੇ ਨਿਤਨੇਮ ਹੁੰਦਾ ਹੋਵੇ ਇੱਕ ਪਾਸੇ ਘੋੜਾ ਹਿਣਕਦਾ ਹੋਵੇ ਸਮਝ ਲਓ ਨਿਤਨੇਮ ਹੋ ਗਿਆ ਜੀ ਬਿਲਕੁਲ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਸੀਂ ਸਾਡੇ ਨਾਲ ਆਪਣਾ ਕੀਮਤੀ ਸਮਾਂ ਸਾਂਝਾ ਕੀਤਾ ਹਾਂ ਇੱਕ ਸਾਰਿਆਂ ਨੂੰ ਮੇਰੀ ਬੇਨਤੀ ਹੈ ਜੇ ਕਿਸੇ ਨੇ ਕਮੈਂਟ ਕਰਨਾ ਜੀ ਮੇਰਾ ਨੰਬਰ ਆ ਜੀ 99140 74 370 6849 014 23 ਫੇਕ ਆਈਡੀਆਂ ਤੋਂ ਗੰਦ ਪਕੜਨ ਵਾਲੀ ਤਾਂ ਕੋਈ ਉਹਦਾ ਕੋਈ ਫਾਇਦਾ ਨਹੀਂ ਹੈ ਨਾ ਕੋਈ ਕੌਣ ਓਰੀਜਨਲ ਹੀ ਮਰਿਆਦਾ ਤੇ ਸਵਾਲ ਚੱਕੋ ਤੁਸੀਂ ਹਾਂ ਜੇ ਮੈਂ ਕਿੱਥੇ ਗਲਤ ਹੋਇਆ ਮੈਨੂੰ ਫੋਨ ਲਾਓ ਮੈਨੂੰ ਦੱਸੋ ਜੀ ਪਰ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਬਿਲਕੁਲ ਹਨਾ ਇਸ ਕਰਕੇ ਵੀ ਸਾਰਿਆਂ ਨੂੰ ਬੇਨਤੀ ਹੈ ਪੂਰੀ ਵੀਡੀਓ ਦੇਖ ਕੇ ਫਿਰ ਤੁਸੀਂ ਕਮੈਂਟ ਕਰਨਾ ਬਾਕੀ ਬਾਈ ਜੀ ਅਸੀਂ ਤਾਂ ਲਤੀਫਪੁਰੇ ਵਾਲੇ ਮੋਰਚੇ 'ਚ ਵੀ ਹੱਕ 'ਚ ਖੜੇ ਹਾਂ ਬੋਲੋ ਕਦੋਂ ਜਾਣਾ ਉੱਥੇ ਜੀਰੇ ਵਾਲੇ ਵੀ ਵਿੱਚ ਮੈਂ ਤਾਂ ਹੱਕ 'ਚ ਖੜਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਮੈਂ ਜਾਣ ਨੂੰ ਤਿਆਰ ਹਾਂ ਆਸ਼ਰਮ ਕਰਕੇ ਮੈਨੂੰ ਔਖਾ ਦੂਸਰੀ ਗੱਲ ਪਾਣੀਆਂ ਲਈ ਖਸਖਸ ਦੀ ਖੇਤੀ ਲਈ ਮੈਂ ਰੈਲੀ ਕਰਾਊਂਗਾ ਗਾਹਾਂ ਠੀਕ ਆ ਆਪਾਂ ਤਾਂ ਹਰੇਕ ਮੁੱਦੇ ਤੇ ਪੰਜਾਬ ਦੇ ਨਾਲ ਖੜੇ ਹਾਂ ਜੀ ਬਿਲਕੁਲ ਮੈਂ ਅੱਜ ਵੀ ਤੁਹਾਨੂੰ ਇਹ ਗੱਲ ਲਿਖ ਕੇ ਦਿੰਦਾ ਵੀ ਪੰਜਾਬ ਦਾ ਭਲਾ ਉਹ ਪਾਰਟੀ ਕਰ ਸਕਦੀ ਹੈ ਜਿਹੜੀ ਪਾਰਟੀ ਦਾ ਪ੍ਰਧਾਨ ਦਾ ਮੂੰਹ ਅਕਾਲ ਤਖ਼ਤ ਦੇ ਵੱਲ ਹੋਵੇ ਪਿੱਠ ਹੋਵੇ ਦਿੱਲੀ ਵੱਲ ਨੂੰ ਜੀ ਸਮਝੇ ਗੱਲ ਨੂੰ ਬਿਲਕੁਲ ਸਮਝ ਗਿਆ ਵੀ ਪੰਜਾਬ ਦੇ ਵਿੱਚ ਉਹ ਪਾਰਟੀ ਹੀ ਉਹ ਸਰਕਾਰ ਹੀ ਖੁਸ਼ਹਾਲੀ ਲਿਆ ਸਕਦੀ ਹੈ ਜਿਹਦਾ ਮੂੰਹ ਅਕਾਲ ਤਖ਼ਤ ਵੱਲ ਨੂੰ ਹੋਵੇ ਤੇ ਪਿੱਠ ਦਿੱਲੀ ਵੱਲ ਨੂੰ ਹੋਵੇ ਸਾਡੇ ਸਾਰਿਆਂ ਦੀ ਪਿੱਠ ਅਕਾਲ ਤਖ਼ਤ ਵੱਲ ਨੂੰ ਆ
गुरविंदर सिंह बाबा खेड़ी वाले जिहड़े अक्सर अपनी भविष्यवाणी नूं लैके चर्चा दे विच रहिंदे ने ते हुण अज इहनां वल्लों एक होर भविष्यवाणी कीती गई है कि पंजाब दे मौजूदा हालातां दे चलदिआं जे पंजाब दे विच अज चोणां होण तां आम आदमी पार्टी नूं एक भी विधानसभा की सीट बाहर नहीं आ सकती। कैमरा परसन प्रवीण दे नाल कोमल सिंगला, स्काई न्यूज़ पंजाब। वाहेगुरु जी का खालसा, वाहेगुरु जी की फतेह।